हेलो कांची टीवी देख रहे सारे दर्शकों नूं मेरे वलों जय गुरदेव धन गुरदेव। आस करदी हाँ कि तुसी ठीक होवोगे ते मेरी अड़ीक विच बैठे होवोगे। पहला आपां सारिआं नूं ही जिथे जिथे भी मेरी आवाज़ जांदी है सारिआं नूं बहुत प्यार सत्कार नाल जय गुरदेव धन गुरदेव जय भारत जय भीम अते जय वाल्मीक दी गुड आफ्टरनून कहिंदे हाँ जी। ते असीं नाल नाल पहला ही तुहाडे कोलों माफ़ी मंगदे हाँ, कई वीकां साडे कोलों सेहत कारण नहीं आ होया ते इस करके तुहाडे प्यार दा तुहाडे सत्कार दा जिन्हां ने मैनूं मिस कीता उन्हां दा मैं बहुत बहुत धन्नवाद करदी हाँ। ते इसे गल इस नूं प्यार कहिंदे है कि जदों कोई अपना पन ना मिले तो उस नूं मिस करना इहनूं प्यार कहिंदे है। ते नाल नाल आपां दसदे जाइए अज दा अपना टॉपिक है चुल्हा चौंका। ये तुसीं चुल्हे चौंके दी टेलीविजन ते फोटो भी देखते हो। चुल्हे चौंके ते अज आपां टॉपिक रखिया है, इहदे बारे आपां अज चुल्हे चौंके ते ही गल करनी है। ये मेरी हाथ जोड़ के बेनती है कि सारे वीर भैणां भैणां तां आउणा ही है, वीरां नूं भी बेनती है कि चुल्हे दी तुसीं भी रोटी खाधी होणी आ, चुल्हे दा तुसीं भी आनंद माणिया होणा आ, अग भी सेकी होणी आ, ते तुसीं भी हिस्सा लै सकदे हो। सारे वीरां नूं जदों सारे वीर भैणां टैलीफोन करदे है ते बहुत ही चंगा लगदा है, असीं तुहाडियां कोलां दी उड़ीक करदे हाँ। ते आ जाओ लाइनां खोल दित्तियां हन ते तुसीं कोल कर सकदे हो, तां अपने विचार तुसीं सानूं दस सकदे हो। ते अज अपना टॉपिक है चुल्हे चौंके ते इहदे बारे तुसीं आ के सानूं विचार दे सकदे हो। ते पहले समय दे विच धार्मिक कम्मां वेले चौंक शब्द चौंक तो बनिया है, चौंक शब्द चौंक तो बनिया है। पहले समय धार्मिक कम्मां वेले चौंक पूर के सगन किया जाता सी पहली बारी। हाँ जी हैलो जी। हाँ जी हेलो जी, जय गुरदेव जी। जय गुरदेव जी, सत्या भैन जी। हाँ जी देखो जी तुहाडे लई मैं घंटा लेट होई आ, काम कर लिया। थैंक यू जी, थैंक यू। मैं कहा प्रोग्राम देख के जाना जरूर। थैंक यू भैन जी। हाँ जी तुहाडे जी प्रोग्राम बहुत सोहना तुसीं रखिया हैगा चुल्हा चौंका। हाँ जी, जेहड़ा के इत्थे दे बच्चां तां बिलकुल नहीं पता हैगा जी। ते चुल्हा चौंका तां इंडिया दे विच तुसीं पिछलियां साडियां यादां सां ताजियां कर दित्तियां जी। चुल्हा तां इक बहुत वधिया चीज़ हुंदी सी जो कि इंडिया दे विच देखो मां ने रोटी बनाउणा ते सारिआं ने आले दुआले बैठ के नाल चुल्हे सेकणे ते नाल दी नाल जी गर्म गर्म रोटी पानी भी खाणा जी। कई वारी लागे लागे आए दुआले किन्ने घर हुंदे सी, अपने भैणा भरावां दे भाई भैण भराए हुंदे सी जी। बारह बारी चुल्हे दे उत्ते बैठोणे इक थां रोटी पानी सब कुछ बनाई जाणा। हां जी, ते अज कल तां इंडिया च वी चुल्हे अलोप हो गए आ, ते इत्थे तां होणे ही आ, इत्थे तां है ही नहीं सी पहला तां जी। ते जदों असीं आए आ उदों थोड़ा जिहा हुंदा सी, फेरा फूरा पाउंदे हुंदे सी कि भई उत्ते कुछ ना कुछ रख लेना जां किद्दां ना जी। ता पर जो इंडिया दा कहिंदे हुंदे चुल्हे चौंके दा नाल उत्ते तवा वी रख्या रोटी बनाउण वास्ते जी, ते ओह तां मजा ही कुछ होर हुंदा सी, होर हुंदा सी। इन्ना प्यार हुंदा सी, इन्ना भैणां भरावां नाल इकट्ठे हो के इक दूजे ते ला नाल नाल इन्ना, जाने के अज कल तां इक सैकंड भी किसे कोल बैठण दा है नहीं इक दूजे को। हां जी, जे जां दुख दी सुख दी गल कर लईए जां किद्दां निक्के निक्के बच्चे हुंदे सी किद्दां मेरी मां पहले मेरी मामिया मैनूं रोटी देनी आ जी, किद्दां आपस विच निक्के निक्के भैण भरा किन्ना प्यार हुंदा सी जिहड़ा कि असीं भुल नहीं सकदे। सही गल आ भैण जी, जिहड़े पिछले प्यार आ ना
ਉਹ ਤਾਂ ਅੱਜ ਵੀ ਅਮਰਿਆ ਜੀ ਕਿਉਂਕਿ ਤੁਸੀਂ ਤੁਹਾਨੂੰ ਪਤਾ ਲੱਗ ਜਾਵੇ ਕੋਈ ਸਾਡਾ ਭੈਣ ਭਰਾ ਜਾਂ ਸਾਡੇ ਪਿੰਡੋਂ ਸਾਡੇ ਸ਼ਹਿਰ 'ਚ ਆਇਆ ਆ ਜਾਂ ਬਹੁਤ ਚਿਰ ਸਾਨੂੰ ਮਿਲਿਆ ਨੂੰ ਕਿੰਨਾ ਸਾਨੂੰ ਪਤਾ ਲੱਗ ਜਾਵੇ ਕਿ ਅਸੀਂ ਦੌੜੇ ਜਾਂਦੇ ਹਾਂ। ਦੇਖੋ ਜੀ ਹੁਣ ਤੁਸੀਂ ਆਹ ਟੌਪਿਕ 'ਤੇ ਕਿੰਨਾ ਪਿਆਰ ਦੇ ਨਾਲ ਟੈਲੀਫੋਨ ਕੀਤਾ, ਇਹ ਜਿਹੜੀਆਂ ਯਾਦਾਂ ਆਪਾਂ ਜਿਹੜੀਆਂ ਚੀਜ਼ਾਂ ਵਰਤ ਕੇ ਆਏ ਹਾਂ ਹਾਂਜੀ ਉਹ ਕਦੇ ਭੁੱਲਣ ਵਾਲੀਆਂ ਨਹੀਂ ਹੈਗੀਆਂ, ਤਾਂ ਉਹ ਕਦੇ ਭੁੱਲਣੀਆਂ ਨਹੀਂ, ਆਪਣੇ ਜਿੱਦਾਂ ਖੂਨ ਦੇ ਵਿੱਚ ਰਚੀਆਂ ਹੋਈਆਂ ਆ। ਵਾਕਿਆ ਸਹੀ ਗੱਲ ਆ। ਤੇ ਇੱਥੇ ਦੇ ਬੱਚਿਆਂ ਨੂੰ ਅੱਜ ਕੱਲ੍ਹ ਦੱਸ ਦਿਓ ਸਾਡੇ ਭੈਣ ਭਰਾ ਨੂੰ ਆਹ ਲੋੜ ਆ, ਤਾਂ ਉਹਨਾਂ ਦੇ ਟਾਈਮ ਨਹੀਂ ਹੈ ਜੀ ਫ੍ਰੈਂਡਸ਼ਿਪ ਹੈਗਾ ਆ। ਹਾਂਜੀ ਉਹ ਜਿੱਦਾਂ ਦਾ ਫ੍ਰੈਂਡ ਵਾਲ ਜਾਂ ਕਿਸੇ ਰਾਤ ਨੂੰ ਵੀ ਮੈਂ ਟੈਲੀਫੋਨ ਆ ਜਾਵੇ ਨਾ ਤੂੰ ਚਾਬੀ ਚੱਕ ਕੇ ਤਾਂ ਨਾ ਲੈ ਆਵੇ ਸਾਡੇ ਫ੍ਰੈਂਡ ਦਾ ਟੈਲੀਫੋਨ ਆਇਆ, ਜੇ ਕਹਿ ਦਿਓ ਕਿਸੇ ਭੈਣ ਭਰਾ ਦਾ ਸੌ ਅਸੀਂ ਸੋ ਇਹਨੂੰ ਕੰਮਾਂ ਤੇ ਨਹੀਂ ਜਾਣਾ। ਹਾਂਜੀ ਸਹੀ ਗੱਲ ਹੈ, ਇੰਨਾ ਪਿਆਰ ਰਹਿ ਗਿਆ, ਇੰਨਾ ਕੁ ਪਿਆਰ ਰਹਿ ਗਿਆ ਇੱਥੇ, ਸਿਰਫ ਤੇ ਸਿਰਫ ਪਿਆਰ ਰਹਿ ਗਿਆ ਪੈਸੇ ਦਾ ਜੀ, ਕੁਛ ਕੋਈ ਪਿਆਰ ਨਹੀਂ ਹੈਗਾ ਜੀ। ਦੇਖੋ ਭੈਣ ਜੀ ਇਸੇ ਕਰਕੇ ਤਾਂ ਆਪਾਂ ਪਿਛਲੇ ਟਾਈਮ ਜਿਹੜੇ ਆ ਜਿਹੜੇ ਯਾਦ ਕਰ ਰਹੇ ਹਾਂ ਯਾਦ ਕਰ ਰਹੇ ਹਾਂ ਜਿਹੜੇ ਆਪਾਂ ਨੂੰ ਇੰਡੀਆ ਦੇ ਵਿੱਚ ਦੇਖੋ ਹੁਣ ਆਪਾਂ ਕੋਈ ਪਤਾ ਲੱਗਦਾ ਪ੍ਰੋਬਲਮ ਕਿੱਦਾਂ ਥੋੜੇ ਥੋੜੇ ਪੈਸੇ ਇਕੱਠੇ ਕਰਕੇ ਤੇ ਆਪਾਂ ਕਹਿੰਦੇ ਆ ਕਦੀ ਮਦਦ ਕਰੀਏ ਜੀ, ਪਰ ਇੱਥੇ ਦੇ ਬੱਚੇ ਨਹੀਂ ਕਰਨਾ ਚਾਹੁੰਦੇ। ਉਹੀ ਗੱਲ ਉਹ ਕਹਿੰਦੇ ਇੱਥੇ ਜਿੱਥੇ ਦੇਖਦੇ ਉੱਥੇ ਕਰੋ ਤੇ ਬਸ ਆਪਾਂ ਉੱਥੋਂ ਆਇਓ ਆ, ਇਹ ਸਾਡੇ ਖੂਨ ਵਿੱਚ ਆ, ਦੁੱਖ ਦਰਦ ਮੰਨਣਾ ਭਾਵਾਂ ਹੀ ਅਸੀਂ ਪ੍ਰੋਗਰਾਮ ਬਹੁਤ ਸੋਹਣਾ। ਚਲੋ ਭੈਣਾਂ ਹੋਰ ਵੀ ਕੋਈ ਲੈਣ 'ਚ ਲੱਗ ਗਈ ਹੋਵੇਗੀ ਜੀ, ਤੇ ਬਹੁਤ ਬਹੁਤ ਥੈਂਕ ਯੂ, ਤੁਹਾਡਾ ਬਹੁਤ ਸੋਹਣਾ ਤੁਸੀਂ ਪ੍ਰੋਗਰਾਮ ਲੈ ਕੇ ਆਏ ਆ, ਤੁਹਾਡਾ ਬਹੁਤ ਯਾਦਾਂ ਜੀ। ਜੈ ਗੁਰਦੇਵ ਤੇ ਧੰਨ ਗੁਰਦੇਵ ਜੀ, ਧੰਨ ਗੁਰਦੇਵ, ਧੰਨ ਗੁਰਦੇਵ। ਇਹ ਤਾਂ ਸਨ ਸੱਤਿਆ ਭੈਣ ਜੀ ਬੈਡਫੋਰਡ ਤੋਂ, ਇਹਨਾਂ ਨੇ ਦੇਖੋ ਬਹੁਤ ਹੀ ਇਹਨਾਂ ਨੇ ਤੁਸੀਂ ਸੁਣਿਆ ਹੀ ਹੈ ਕਿ ਕਿਤੇ ਕੰਮ ਨੂੰ ਜਾਣਾ ਸੀਗਾ ਅਤੇ ਮੈਨੂੰ ਟੈਲੀਫੋਨ ਕਰਕੇ ਇਹਨਾਂ ਨੇ ਗਏ ਹੈ, ਅਤੇ ਇਹਨੂੰ ਹੀ ਪਿਆਰ ਕਹਿੰਦੇ ਹੈ। ਮੈਂ ਵੀ ਤੁਹਾਡੇ ਪਿਆਰ ਦੀ ਵੱਧੀ ਇਹ ਬਹੁਤ ਛੇਤੀ ਆਈ ਹਾਂ ਕਿਉਂਕਿ ਅਸੀਂ ਵੀ ਬਹੁਤ ਮਿਸ ਕਰਦੇ ਹਾਂ, ਘਰ ਬੈਠੇ ਕਿਸੇ ਮਜਬੂਰੀ ਦੇ ਕਾਰਨ ਬਹਿਣਾ ਪੈਂਦਾ ਹੈ, ਅਤੇ ਅਸੀਂ ਵੀ ਤੁਹਾਡੇ ਨਾਲ ਇੱਦਾਂ ਇੱਕ ਰਿਸ਼ਤਾ ਬਣਿਆ ਹੋਇਆ ਹੈ, ਅਸੀਂ ਭਾਵਾਂ ਕਿਸੇ ਨੂੰ ਦੇਖਿਆ ਵੀ ਨਾ ਹੋਵੇ ਪਰ ਫਿਰ ਵੀ ਸਾਡਾ ਇਹ ਕਾਂਛੀ ਟੀਵੀ ਦੇ ਜ਼ਰੀਏ ਆਪਾਂ ਇੱਕ ਪਰਿਵਾਰ ਹੈ, ਅਤੇ ਆਪਾਂ ਗੱਲਾਂ ਬਾਤਾਂ ਸਾਰੀਆਂ ਸ਼ੇਅਰ ਕਰਦੇ ਹਾਂ, ਅਤੇ ਆਪਾਂ ਨਾਲ ਦੀ ਨਾਲ ਹੋਰ ਦੱਸਦੇ ਜਾਈਏ। ਮੈਂ ਪਹਿਲਾਂ ਗੱਲ ਕਰਦੀ ਸੀ ਕਿ ਇਹ ਚੌਂਕਾ ਸ਼ਬਦ ਚੌਂਕ ਤੋਂ ਬਣਿਆ ਹੈ। ਪਹਿਲਾਂ ਸਮੇਂ ਵਿੱਚ ਧਾਰਮਿਕ ਕੰਮਾਂ ਵੇਲੇ ਚੌਂਕ ਪੂਰ ਕੇ ਸ਼ਗਨ ਕੀਤਾ ਜਾਂਦਾ ਸੀ, ਜਿੱਥੇ ਚੌਂਕ ਪੂਰ ਹੁੰਦਾ ਸੀ ਉਸ ਥਾਂ ਨੂੰ ਪਹਿਲਾਂ ਮਿੱਟੀ ਫੇਰੀ ਜਾਂਦੀ ਸੀ ਜਾਂ ਪਾਂਡੂ ਫੇਰਿਆ ਜਾਂਦਾ ਸੀ ਅਤੇ ਸੁੱਚਾ ਕੀਤਾ ਜਾਂਦਾ ਸੀਗਾ, ਸੁੱਚਾ ਕੀਤਾ ਜਾਂਦਾ ਸੀ ਅਤੇ ਉਸ ਨੂੰ ਫਿਰ ਪਰਮਾਤਮਾ ਦਾ ਨਾਂ ਲੈ ਕੇ ਤਾਂ ਉਹਨੂੰ ਵਰਤਿਆ ਜਾਂਦਾ ਸੀ, ਜਾਂ ਪਹਿਲੀ ਬਹੂ ਨੂੰ ਚੌਂਕੇ ਚਾੜਨਾ ਹੋਵੇ ਤਾਂ ਉਹਨੂੰ ਵੀ ਪਹਿਲਾਂ ਮਿੱਠੀਆਂ ਰੋਟੀਆਂ ਬਣਾਈਆਂ ਜਾਂਦੀਆਂ ਸੀ, ਤਾਂ ਇਸ ਤਰ੍ਹਾਂ ਇਹ ਪਹਿਲਾਂ ਇਹ ਚੌਂਕ ਤੋਂ ਸ਼ੁਰੂ ਹੋਇਆ ਸੀਗਾ। ਅੱਜ ਕੱਲ੍ਹ ਇਹ ਸਮਾਂ ਲੋਪ ਹੋ ਰਿਹਾ ਆ ਅਤੇ ਆਪਾਂ ਇਹਨੂੰ ਯਾਦ ਕਰਦੇ ਹਾਂ ਵੀ ਇਹਦੇ ਕਿੰਨੇ ਫਾਇਦੇ ਸੀਗੇ, ਕਿੰਨਾ ਪਰਿਵਾਰ ਇਕੱਠਾ ਹੁੰਦਾ ਸੀਗਾ ਇਸ। ਹਾਂਜੀ ਹੈਲੋ ਜੀ, ਹੈਲੋ ਜੀ, ਜੈ ਗੁਰਦੇਵ ਜੀ। ਧੰਨ ਗੁਰਦੇਵ ਜੀ, ਰਜਿੰਦਰ ਜੀ ਲੈਸਟਰ ਤੋਂ। ਹਾਂਜੀ ਲੈਸਟਰ ਤੋਂ ਬੋਲ ਰਿਹਾ ਜੀ, ਆਇਆ ਜੀ ਤੁਹਾਨੂੰ ਜੀ ਆਇਆ, ਥੈਂਕ ਯੂ ਤੁਹਾਡਾ ਜੀ। ਅੱਜ ਦਾ ਜਿਹੜਾ ਟੌਪਿਕ ਤੁਸੀਂ ਲੈ ਕੇ ਆਏ ਬੜਾ ਕਮਾਲ ਦਾ ਟੌਪਿਕ ਆਇਆ ਹੈ ਨਾ, ਸਿੱਧਾ ਚੌਂਕਾ। ਥੈਂਕ ਯੂ ਜੀ, ਥੈਂਕ ਯੂ, ਬਹੁਤ ਹੀ ਅੱਛਾ ਹੈ। ਸਾਨੂੰ ਪੁਰਾਣੀਆਂ ਯਾਦਾਂ ਤੁਸੀਂ ਮੁੜ ਕੇ ਕਰਾ ਦਿੱਤੀਆਂ ਹੈਗੀਆਂ, ਪਰ ਅਜੇ ਜਦੋਂ ਹੁਣ ਆਪਾਂ ਇੰਡੀਆ ਜਾਂਦੇ ਹਾਂ ਨਾ ਪਿੰਡਾਂ ਦੇ ਵਿੱਚ, ਅਜੇ ਜਾਂਦੇ ਹਾਂ ਅਜੇ ਵੀ ਉਹੀ ਮਾਹੌਲ ਹੈਗਾ ਆ ਕਈਆਂ ਕਈਆਂ ਘਰਾਂ ਦੇ ਵਿੱਚ ਜੀ ਜੀ, ਪਿੰਡਾਂ ਦੇ ਵਿੱਚ ਹਾਲੇ ਵੀ ਵਰਤਦੇ। ਹਾਂਜੀ ਅਜੇ ਵੀ ਹੈਗਾ ਹਰੇਕ ਦੇ ਘਰ ਦੇ ਵਿੱਚ ਵੀ, ਦੇ ਵਿੱਚ ਨਹੀਂ ਹੈਗਾ ਕਿ ਗੈਸ ਚੱਲ ਰਹੇ ਆ ਸਿਲੰਡਰ ਚੱਲ ਰਹੇ ਆ, ਨਹੀਂ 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 ਉੱਥੇ ਵੀ ਅਜੇ ਵੀ ਜਿਹੜੇ ਹੈਗਾ ਪਿੰਡਾਂ ਦਾ ਵਿੱਚ ਉਹੀ ਮਾਹੌਲ ਹੈਗਾ ਆ ਜੀ। ਤੇ ਦੇਖੋ ਆਪਾਂ ਜਦੋਂ ਚੁੱਲ੍ਹਾ ਆਪਾਂ ਅੰਗੀਠੀ ਭੈਣ ਜੀ ਜਲਾਉਂਦੇ ਹੁੰਦੇ ਸੀ, ਬੂਰੇ ਦੀ ਅੰਗੀਠੀ ਵੀ ਆਪਾਂ ਲਾਉਂਦੇ ਹੁੰਦੇ ਸੀਗੇ, ਤੇ ਉਹ ਭਰ ਕੇ ਬੂਰਾ ਤੇ ਉਹ ਅਸੀਂ ਜਲਾਉਣੀ, ਫਿਰ ਚੁੱਲ੍ਹਾ ਚੁੱਲ੍ਹੇ ਦੇ ਵਿੱਚ ਦੇਖ ਲਓ ਅਸੀਂ ਕਈ ਵਾਰੀ ਆਲੂ ਰੱਖਦੇ ਨੇ ਗੋਟਿਆਂ ਦੇ ਵਿੱਚ, ਉਹ ਵੀ ਹੋ ਜਾਂਦੇ ਸੀਗੇ ਖਾਣ ਵਾਲੇ ਬੜੇ ਸੋਹਣੇ ਹਨਾ, ਜਿੱਦਾਂ ਆਪਾਂ ਰੋਸਟ ਕਹਿ ਦਿੰਦੇ ਆ। ਹਾਂਜੀ ਹਾਂਜੀ ਰੋਸਟ ਹੋ ਜਾਂਦੇ ਸੀਗੇ
हाँ जी तो फिर छलियां भुन लेनियां उथे तो बड़ा मजा आउंदा हुंदा भैन जी, ओ चीज ही कोई डिफरेंट जी लागदी हुंदी सी, बड़ा मजा आउंदा। ਇਹ ਤਾਂ ਜ਼ਿਆਦਾ ਆਪਾਂ ਯਾਦ ਕਰਦੀਆਂ ਆ ਕਿ ਜਿਹੜੇ ਪਹਿਲਾਂ ਆਪਾਂ ਚੀਜ਼ਾਂ ਵਰਤੀਆਂ ਸੀ, ਕਿੱਦਾਂ ਆਪਾਂ ਚੁੱਲ੍ਹੇ ਚੌਂਕੇ ਦਾ ਫਾਇਦਾ ਲਿਆ ਆ, ਕਿੱਦਾਂ ਉੱਥੇ ਇਕੱਠ ਹੁੰਦਾ ਸੀ, ਕਿੱਦਾਂ ਪਿਆਰ ਹੁੰਦਾ ਸੀ। ਮੈਂ ਕਹਿੰਦੀ ਆਪਾਂ ਦੋ ਦੋ ਤਿੰਨ ਤਿੰਨ ਟੱਬਰ ਸਾਡੇ ਉੱਥੇ ਇੰਡੀਆ ਦੇ ਵਿੱਚ ਰਹਿੰਦੇ ਸੀ, ਤਾਈ ਚਾਚੀ ਸਾਡੀ ਅਸੀਂ ਸੀਗੇ, ਡੈਡੀ ਮੰਮ, ਤਾਂ ਅਸੀਂ ਦੇਖ ਲਓ ਸਾਰਿਆਂ ਨੇ ਇੱਕੋ ਜਗ੍ਹਾ ਅਸੀਂ ਰੋਟੀ ਬੈਠ ਕੇ, ਵਿਹੜਾ ਵੱਡਾ ਹੁੰਦਾ ਸੀ ਉੱਥੇ ਬੈਠ ਕੇ ਰੋਟੀ ਪਾਣੀ ਬਣਾਉਣਾ ਤਾਂ ਬਹੁਤ ਸੋਹਣਾ ਲੱਗਣਾ, ਇਕੱਠੇ ਹੋ ਕੇ ਹੈ ਨਾ ਉੱਥੇ ਰੋਟੀ ਪਾਣੀ ਬਣਦਾ ਸੀ ਜੀ, ਤੇ ਆਨੰਦ ਸੀਗਾ ਜਾਣੇ ਕਿ ਜੀ, ਬਹੁਤ ਸੋਹਣਾ ਲੱਗਦਾ ਹੁੰਦਾ ਸੀਗਾ। ਹਾਂਜੀ ਅੱਛਾ ਲਓ ਮੈਂ ਤੇ ਆਪਾਂ ਲਾਈਨ ਬਹੁਤ ਵੱਡੀ ਲੱਗੀ ਹੈਗੀ ਹੈ, ਪਿੱਛੇ ਚ ਮੇਰੀਆਂ ਭੈਣਾਂ ਤੇ ਵੀਰ ਆ ਰਹੇ ਨੇ, ਹਾਂਜੀ ਕੁਛ ਪੜ੍ਹਨਾ ਤਾਂ ਪੜ੍ਹ ਸਕਦੇ ਆ। ਹਾਂਜੀ ਮੈਂ ਪੜ੍ਹਦੀ ਹਾਂ, ਕਹਿੰਦੇ ਮੈਂ ਰੋਟੀ ਲੈ ਕੇ ਦਿਓਰ ਦੀ ਚਲੀ, ਹਾਂਜੀ ਅੱਗੇ ਜੂਠ ਬੱਕਰਾ ਹਲਵਾ ਵੇ ਹੈ, ਹਾਂਜੀ ਆ ਰਹੀ ਨੇ ਇਹ ਸਾਰੀਆਂ ਦੋ ਚਾਰ ਬੋਲੀਆਂ, ਇਹ ਸਾਰੀਆਂ ਰਸੋਈ ਦੇ ਉੱਤੇ ਹੀ ਆ, ਰਸੋਈ ਦੇ ਉੱਤੇ। ਹਾਂਜੀ ਬੱਲੇ ਬੱਲੇ ਮੈਂ ਰੋਟੀ ਲੈ ਕੇ ਦਿਓਰ ਦੀ ਚਲੀ, ਬੱਲੇ ਬੱਲੇ ਮੈਂ ਰੋਟੀ ਲੈ ਕੇ ਦਿਓਰ ਦੀ ਚਲੀ, ਅੱਗੋਂ ਜੇਠ ਚੰਦੜਾ ਹਲਵਾਵੇ ਮੈਂ ਰੋਟੀ ਲੈ ਕੇ ਦਿਓਰ ਦੀ ਚਲੀ, ਅੱਗੋਂ ਜੇਠ ਚੰਦੜਾ ਮੈਂ ਹਲਵਾਵੇ ਮੈਂ ਰੋਟੀ ਲੈ ਕੇ ਦਿਓਰ ਦੀ ਚਲੀ, ਮੈਂ ਬਾਰੀ ਓਲੇ ਚੁਦਰਦਾ ਮੈਂ ਬਾਰੀ ਓਲੇ ਦੁੱਧਾ ਲੱਸੀ ਪੀ ਜਾਈ ਸੋਨਾ ਪੁੱਤ ਬਣ ਤੇ, ਬਾਰੀ ਓਲੇ ਦੁੱਧ ਰਿੜਦਾ ਬੱਲੇ ਬੱਲੇ ਬਈ ਧੁੱਪ ਚ ਪਕਾਈਆਂ ਰੋਟੀਆਂ, ਬੱਲੇ ਬੱਲੇ ਬਈ ਧੁੱਪ ਚ ਪਕਾਈਆਂ ਰੋਟੀਆਂ, ਰੰਗ ਚੋਕ ਪਰਾਤ ਵਿੱਚ ਪੈ ਗਿਆ ਧੁੱਪ ਚ ਪਕਾਈਆਂ ਰੋਟੀਆਂ, ਪਾਣੀ ਤੇਰਿਆਂ ਹੱਥਾਂ ਦਾ ਪੀਣਾ, ਪਾਣੀ ਤੇਰਿਆਂ ਹੱਥਾਂ ਦਾ ਪੀਣਾ ਨੀ ਕੱਚੀਏ ਕਵਾਰ ਗੰਦਲੇ, ਪਾਣੀ ਤੇਰਿਆਂ ਹੱਥਾਂ ਦਾ ਪੀਣਾ ਨੀ ਕੱਚੀਏ ਕਵਾਰ ਗੰਦਲੇ, ਬੱਲੇ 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 ਨੀ ਬੱਲੇ ਬੱਲੇ ਨੀ ਕੱਚੇ ਦੁੱਧ ਨੂੰ ਜਾਗਣਾ ਲਾਵੀ, ਅੱਜ ਮੇਰੇ ਵੀਰ ਨੇ ਆਉਣਾ ਕੱਚੇ ਦੁੱਧ ਨੂੰ ਜਾਗਣਾ ਲਾਵੀ ਨੀ, ਅੱਜ ਮੇਰੇ ਵੀਰ ਨੇ ਆਉਣਾ, ਕੋਈ ਬੱਚਿਆਂ ਦੀ ਖੰਘ ਮੁੱਕ ਗਈ, ਜਦੋਂ ਵੀਰ ਪਰਾਉਣਾ ਕਰੀ ਆਇਆ ਨੀ ਕੱਟੀਆਂ ਦੀ ਖੰਡ ਮੁੱਕ ਗਈ, ਤੈਨੂੰ ਗੰਦਲਾਂ ਦਾ ਸਾਗ ਖੜਾਵਾਂ ਤੈਨੂੰ ਗੰਦਲਾਂ ਦਾ ਸਾਗ ਖੜਾਵਾਂ ਨੀ ਸਰੋਂ ਵਾਲੇ ਆ ਜਾ ਖੇਤ ਨੂੰ, ਤੈਨੂੰ ਗੰਦਲਾਂ ਦਾ ਸਾਗ ਖੜਾਵਾਂ ਨੀ ਸਰੋਂ ਵਾਲੇ ਆ ਜਾ ਖੇਤ ਨੂੰ, ਥੈਂਕ ਯੂ ਜੀ, ਥੈਂਕ ਯੂ, ਬਹੁਤ ਬਹੁਤ ਤੁਹਾਡਾ ਥੈਂਕ ਯੂ। ਇਹ ਸਨ ਰਜਿੰਦਰ ਜੀ ਲੈਸਟਰ ਤੋਂ, ਇਹਨਾਂ ਨੇ ਤਾਂ ਬਹੁਤ ਹੀ ਰੰਗ ਬੰਨ੍ਹ ਦਿੱਤਾ, ਕਿਉਂਕਿ ਜਦੋਂ ਇਸ ਚੁੱਲ੍ਹੇ ਦੇ ਉੱਤੇ ਜੋ ਤੁਸੀਂ ਦੇਖ ਰਹੇ ਹਾਂ ਫੋਟੋ 'ਤੇ, ਇਹ ਚੁੱਲ੍ਹਾ ਬਹੁਤ ਹੀ ਇੱਕ ਵਧੀਆ ਚੀਜ਼ ਹੁੰਦੀ ਸੀਗੀ, ਕਿਉਂਕਿ ਇਹਦੇ ਉੱਤੇ ਨਾਲੇ ਦਾਲ ਸਬਜ਼ੀ ਬਣਾਈ ਜਾਣੀ, ਨਾਲੇ ਰੋਟੀਆਂ ਬਣਾ ਲੈਣੀਆਂ ਭੱਠੀ 'ਤੇ ਬਣਾ ਲੈਣੀਆਂ ਜਾਂ ਚੁੱਲ੍ਹੇ 'ਤੇ ਬਣਾ ਲੈਣੀਆਂ, ਅਤੇ ਨਾਲ ਨਾਲ ਸਾਰੇ ਟੱਬਰ ਨੇ ਇਹ ਉਸ ਚੌਂਕੇ ਦੇ ਵਿੱਚ ਬੈਠ ਕੇ ਅਤੇ ਸਾਰਿਆਂ ਨੇ ਛਕਣਾ, ਅਤੇ ਕਿੰਨਾ ਆਨੰਦ ਆਉਂਦਾ ਸੀ। ਜਿਸ ਤਰ੍ਹਾਂ ਰਜਿੰਦਰ ਜੀ ਅਤੇ ਸੱਤਿਆ ਭੈਣ ਜੀ ਕਹਿ ਕੇ ਗਏ ਆ ਵੀ ਉਦੋਂ ਪਿਆਰ ਬਹੁਤ ਹੁੰਦਾ ਸੀ, ਸਾਰਾ ਟੱਬਰ ਬੈਠ ਕੇ ਜਦੋਂ ਪ੍ਰਸ਼ਾਦਾ ਛਕਦਾ ਸੀਗਾ ਅਤੇ ਆਨੰਦ ਆਉਂਦਾ ਸੀਗਾ, ਅਤੇ ਰਜਿੰਦਰ ਜੀ ਕਹਿੰਦੇ ਨੇ ਵੀ ਆਲੂ ਵੀ ਭੁੱਲਣੇ ਵਿੱਚ
ਚੁੱਲ੍ਹੇ 'ਤੇ ਅਸੀਂ ਰੱਖ ਦੇਈਦੇ ਸੀਗੇ ਅਤੇ ਨਾਲ ਨਾਲ ਉਹ ਵੀ ਭੁੰਨ ਕੇ ਖਾਂਦੇ ਸੀਗੇ। ਬਹੁਤ ਸਵਾਦ, ਸਾਰਿਆਂ ਨੇ ਇਹ ਦੇਖਿਆ ਹੋਇਆ ਹੈ, ਛੱਲੀਆਂ ਵੀ, ਆਲੂ ਵੀ। ਅਤੇ ਕਈ ਵਾਰੀ ਜਦੋਂ ਦਾਲ ਸਬਜ਼ੀ ਠੰਡੀ ਹੁੰਦੀ ਸੀਗੀ ਤਾਂ ਉਹ ਵੀ ਆਪਾਂ ਕੌਲੀ ਦੇ ਵਿੱਚ ਪਾ ਕੇ ਅਤੇ ਅੱਗ ਦੀ ਗਿਆਰੀ ਦੇ ਮੂਹਰੇ ਰੱਖ ਲੈਂਦੇ ਹੁੰਦੇ ਸੀਗੇ ਅਤੇ ਰੋਟੀ ਨਾਲ ਖਾਂਦੇ ਸੀਗੇ। ਅਤੇ ਸਰਸੋਂ ਦਾ ਸਾਗ ਤਾਂ ਕਿਆ ਗੱਲਾਂ, ਅਤੇ ਇੰਨਾ ਹੀ ਕਮਾਲ ਕਰਦਾ ਸੀਗਾ ਅਤੇ ਬਹੁਤ ਹੀ ਇਹ ਚੰਗਾ ਲੱਗਦਾ ਸੀ। ਇਹ ਵਿਰਸਾ ਭਾਵੇਂ 3 ਅੱਖਰਾਂ ਦਾ ਸ਼ਬਦ ਹੈ, ਵਿਰਸਾ ਭਾਵੇਂ 3 ਅੱਖਰਾਂ ਦਾ ਸ਼ਬਦ ਹੈ, ਪਰ ਇਹ ਆਪਣੇ ਵਿੱਚ ਬਹੁਤ ਕੁਝ ਸਮੇਟੀ ਬੈਠਾ ਹੈ, ਕਿਉਂਕਿ ਇਹ ਭਾਵੇਂ ਬਹੁਤ 3 ਅੱਖਰਾਂ ਦਾ ਛੋਟਾ ਜਿਹਾ ਸ਼ਬਦ ਆ, ਪਰ ਇਹਦੇ ਵਿੱਚ ਕੁਆਲਿਟੀ, ਇਹਦੇ ਵਿੱਚ ਸੱਭਿਆਚਾਰ ਬਹੁਤ ਸੀ। ਪੰਜਾਬ ਦਾ ਮਹਾਨ ਵਿਰਸਾ ਬੜਾ ਅਮੀਰ ਹੁੰਦਾ ਸੀ, ਪੰਜਾਬ ਦਾ ਮਹਾਨ ਵਿਰਸਾ ਬੜਾ ਅਮੀਰ ਹੁੰਦਾ ਸੀ। ਹਾਂਜੀ, ਹੈਲੋ ਜੀ। ਹੈਲੋ ਜੀ, ਜੈ ਗੁਰਦੇਵ ਭੈਣ ਜੀ। ਧੰਨ ਗੁਰਦੇਵ ਜੀ, ਕੌਣ ਤੇ ਕਿੱਥੋਂ ਜੀ? ਆਪ ਜੀ ਦੇ ਦਰਸ਼ਨ ਹੋਏ ਆ ਤਾਂ ਹਾਂਜੀ ਬਹੁਤ ਦੇਖ ਕੇ ਖੁਸ਼ੀ ਹੋਈ ਆ। ਥੈਂਕ ਯੂ, ਥੈਂਕ ਯੂ ਜੀ ਸਾਰਿਆਂ ਨੂੰ, ਜੈ ਗੁਰਦੇਵ ਸੁਣਨ ਵਾਲਿਆਂ ਨੂੰ ਵੀ। ਹਾਂਜੀ, ਪਹੁੰਚ ਗਈ ਹੈ ਜੀ। ਬਹੁਤ ਸੋਹਣਾ ਤੁਸੀਂ ਟੌਪਿਕ ਲੈ ਕੇ ਆਏ ਆ, ਚੁੱਲ੍ਹੇ ਚੌਂਕੇ ਦਾ ਜੀ ਪਸੰਦ ਆਇਆ। ਪੁਰਾਣੀਆਂ ਯਾਦਾਂ ਆ ਗਈਆਂ ਇੰਡੀਆ ਦੀਆਂ ਚੁੱਲ੍ਹੇ ਦੇਖ ਕੇ। ਹਾਂਜੀ, ਪਸੰਦ ਆਇਆ ਤੁਹਾਨੂੰ? ਬਹੁਤ ਸੋਹਣਾ ਆ, ਬਹੁਤ ਸੋਹਣਾ ਤੁਹਾਡਾ ਟੌਪਿਕ ਆ। ਹਾਂਜੀ, ਕਿੰਨਾ ਖੁਸ਼ੀ ਹੁੰਦੀ ਸੀ ਜਦੋਂ ਆਪਾਂ ਇੰਡੀਆ 'ਚ ਚੁੱਲ੍ਹਿਆਂ ਮੂਹਰੇ ਬਹਿ ਕੇ ਖਾਣਾ ਬਣਾਈ ਦਾ ਸੀ, ਖਾਈ ਦਾ ਸੀ, ਚੁੱਲ੍ਹੀਆਂ ਭੁੰਨੀ ਦੀਆਂ ਸੀ ਜੀ। ਤੇ ਜਦੋਂ ਭੈਣ ਜੀ ਲਿਪਦੇ ਸੀਗੇ ਉਦੋਂ ਕਿੱਦਾਂ, ਮਤਲਬ ਕਿਹੜੇ ਕਿਹੜੇ ਚੀਜ਼ ਨਾਲ ਲਿਪਦੇ ਸੀਗੇ? ਮਿੱਟੀ ਨਾ ਜਾਂ ਪਾਂਡੂ? ਮਿੱਟੀ ਨਾ ਵੀ ਲਿਪਦੇ ਸੀ, ਜਿਹੜਾ ਇੱਕ ਹੋਰ ਹੁੰਦਾ ਸੀ ਪਾਂਡੂ ਕਹਿੰਦੇ ਹੁੰਦੇ ਸੀ ਜੀ ਜੀ, ਉਹ ਨਾ ਚਿੱਟੀ ਜਿਹੀ ਉਹ ਫੇਰਦੇ ਹੁੰਦੇ ਸੀਗੇ, ਉਹਨਾਂ ਵੀ ਬਹੁਤ ਸੋਹਣਾ ਲੱਗਦੇ ਹੁੰਦੇ ਸੀ, ਚੁੱਲ੍ਹੇ ਚੌਂਕੇ ਸਾਫ਼ ਹੋ ਜਾਣੇ ਜੀ। ਹੋਰ ਮਿੱਟੀ ਦਾ ਐਨ ਮਿੱਟੀ ਫੇਰ ਕੇ ਸਫਾਈ ਕਰਦੇ ਸੀਗੇ। ਦੇਖੋ ਚੁੱਲ੍ਹੇ ਦੇ ਵਿੱਚ ਕਿੰਨਾ, ਮਤਲਬ ਚੌਂਕੇ ਦੇ ਵਿੱਚ ਕਿੰਨੇ ਰੱਖਨੇ ਜੇ ਬਣਾਏ, ਬਹੁਤ ਬਹੁਤ ਸੋਹਣੇ ਇੱਦਾਂ ਕਿਤੇ ਛੋ ਬਣਾਈ ਹੁੰਦੀ ਸੀ ਉਹਨਾਂ ਦੇ ਉੱਤੇ ਪਾ ਕੇ, ਬੂਟੇ ਪਾ ਕੇ, ਹਨਾ। ਹਾਂਜੀ, ਸੋਹਣਾ ਚੌਂਕਾ ਬਣਾਇਆ ਹੁੰਦਾ ਸੀਗਾ ਜੀ। ਤੇ ਉਹ ਆਲੇ ਦੁਆਲੇ ਜਿਹੜਾ ਹੁੰਦਾ ਸੀਗਾ ਓਟਾ ਜਿਹਾ ਬਣਾਇਆ, ਉਹਦੇ ਉੱਤੇ ਵੀ ਬਹੁਤ ਸੋਹਣੇ ਡਿਜ਼ਾਇਨ ਬਣਾਏ ਹੁੰਦੇ ਸੀਗੇ। ਦੇਖੋ ਯਾਦਾਂ ਆ ਗਈਆਂ ਨਾ ਪੁਰਾਣੀਆਂ, ਜਿੱਦਾਂ ਵੀ ਪੁਰਾਣੀਆਂ ਦੇਖੇ ਸੀ, ਹੁਣ ਤਾਂ ਟਾਈਮ ਬਹੁਤ ਹੋ ਗਿਆ। ਹਾਂਜੀ, ਪੁਰਾਣੀਆਂ ਯਾਦਾਂ, ਇਹ ਵੀ ਇੱਕ ਕਲਾ ਸੀਗੀ। ਹਾਂਜੀ ਹਾਂਜੀ, ਉਸ ਸਮੇਂ ਦੇ ਮਾਹੌਲ ਨਾਲ ਇਹ ਬਹੁਤ ਹੀ ਚੰਗਾ ਲੱਗਦਾ ਸੀਗਾ। ਬਹੁਤ ਚੰਗਾ ਸੀਗਾ, ਬਹੁਤ ਪਿਆਰ ਵੀ ਬਹੁਤ ਸੀ, ਖੁਸ਼ੀ ਹੁੰਦੀ ਸੀ, ਸਾਰੇ ਇਕੱਠੇ ਹੋ ਕੇ ਬਹਿੰਦੇ ਸੀਗੇ ਜੀ, ਤੇ ਚੁੱਲ੍ਹਿਆਂ ਦੇ ਅੱਗੇ ਸਵੇਰੇ ਉੱਠ ਕੇ ਬਹਿ ਜਾਣਾ, ਅੱਗ ਸੇਕਣੀ, ਹਨਾ। ਹਾਂਜੀ ਹਾਂ, ਤੇ ਦੇਖੋ ਇੰਨਾ ਆਪਣਾ ਇਹ ਪਿਆਰ, ਸੱਭਿਆਚਾਰ ਇੰਨਾ ਸੀਗਾ। ਹਾਂਜੀ ਹਾਂਜੀ, 4-4 ਘੰਟੇ ਸਾਗ ਰਿੱਝਦਾ ਹੁੰਦਾ ਸੀ ਤੌੜੀ ਵਿੱਚ, ਹੋਰ ਮੱਠੀ ਮੱਠੀ ਅੱਗੇ ਦਾਲਾਂ ਰੱਖਣੀਆਂ ਉਹ ਰਿੱਝ ਜਾਣੀਆਂ ਜੀ, ਹੈ ਪੜੋਲੀਆਂ ਕੀ ਉਹ ਪੜੋਲੀ ਕਹਿੰਦੇ ਸੀ ਉਹਨੂੰ, ਉਹਦੇ ਵਿੱਚ ਰੱਖ ਦੇਣੀਆਂ ਜੀ। ਹਾਂ ਜੀ, ਤੇ ਇੱਕ ਚੁੱਲ੍ਹਾ ਬਾਹਰ ਵੀ ਹੁੰਦਾ ਸੀ, ਜਿੱਦਾਂ ਕਈ ਵਾਰੀ ਧੁੱਪ ਦੇ ਵਿੱਚ ਵੀ ਰੋਟੀ, ਉਹਨੂੰ ਉਹਨੂੰ ਚੱਕ ਚੁੱਲ੍ਹਾ ਕਹਿੰਦੇ ਹੁੰਦੇ ਸੀਗੇ, ਹਨਾ। ਹਾਂਜੀ, ਉਹਨੂੰ ਚੱਕ ਕੇ ਜਿੱਥੇ ਮਰਜ਼ੀ ਰੱਖ ਲਓ ਬਾਹਰ। ਹਾਂਜੀ ਹਾਂਜੀ, ਉਹ ਮਤਲਬ ਗਰਮੀ ਸਰਦੀ ਨੂੰ ਜਦੋਂ ਮਰਜ਼ੀ ਵਰਤ ਸਕਦੇ। ਹਾਂਜੀ ਹਾਂਜੀ, ਉਹ ਜਦੋਂ ਮਰਜ਼ੀ ਵਰਤ ਸਕਦੇ ਸੀ, ਜਿੱਥੇ ਮਰਜ਼ੀ ਰੱਖ ਕੇ ਉਹਨੂੰ ਕਰ ਲੈਂਦੇ ਸੀਗੇ ਜੀ, ਠੰਡ ਚ ਅੰਦਰ ਵੀ ਰੱਖ ਲੈਂਦੇ ਸੀਗੇ। ਹਾਂਜੀ, ਤੇ ਉਹ ਜਿਹੜੇ ਮਤਲਬ ਝਰੋਖੇ ਰੱਖੇ ਹੁੰਦੇ ਸੀਗੇ ਚੌਂਕੇ ਦੇ ਵਿੱਚ, ਰਸੋਈ ਦੇ ਵਿੱਚ, ਉਹ ਦੇਖੋ ਨਾਲੇ ਤਾਂ ਚੀਜ਼ਾਂ ਦੇ ਕੰਮ ਆਉਂਦੇ ਸੀਗੇ। ਹਾਂਜੀ, ਵਿੱਚ ਰੱਖ ਦੇਣੀਆਂ ਚੀਜ਼ਾਂ, ਨਾਲੇ ਓਦਾਂ ਵੀ ਨਾਈਸ ਹਵਾ ਆਉਣੀ ਉਹਦੇ ਵਿੱਚ ਦੀ, ਦੇਖਣਾ ਸਾਰਿਆਂ ਦਿਸਣਾ ਬਾਹਰੋਂ ਵੀ ਜੀ, ਬਾਹਰੋਂ ਵੀ ਦੱਸਦਾ ਤਾਂ ਧੂੰਆਂ ਵੀ, ਮੇਰਾ ਖਿਆਲ ਉਹਦੇ ਵਿੱਚ ਦੀ ਧੂੰਆਂ ਵੀ ਨਿਕਲਦਾ ਰਹਿੰਦਾ ਸੀ ਬਾਹਰ ਨੂੰ। ਹਾਂ ਜੀ, ਤੇ ਦੇਖੋ ਜਿਹੜੇ ਪੁਰਾਣੇ ਸਮੇਂ ਆ ਸੀਗਾ, ਸਾਰਾ ਕੁਛ ਹੀ ਉਦੋਂ ਵੀ ਵਰਤਣ ਨੂੰ,
हाँ जी हुण सीगिया तां उदों भी देखो किन्ना चंगा लगदा सी आपां नूं ओह समां भी ते हुण तां कोई चुल्हा बालदा ही नहीं, हुण तां गैस घर घर गैस होए रखे होए आ। हाले भी पिंडां दे विच बहुत पिंडां च हैगे, पिंडां च भी हुण कई जिहड़े अज कल दे जनरेशन नूं आ ओह नहीं करदी ही नहीं हैगी चुल्हिआं ते कम। गल इदां आ हुण जिद्दां दा अज समां आ इंडिया च पंजाब च, अज देखो किन्नी मुश्किल नाल गैस मिलदी आ। बहुत हुण जिद्दां गैस नहीं आ, सिलेंडर नहीं सी मिलदे, लोकी चुल्हे बालण लग पए सी फिर मुड़ के। हाँ जी उही मैं गल करदी आ कि किन्नी तकलीफ सीगी, तां हुण मुड़ के फिर ओह चीज़ां जिहड़ियां ओह चीज़ां फिर हुण लग पए बरतण। हाँ जी हाँ जी बहुत सोहना तुसी पुरानियां यादां लैके आए आ, बहुत सोहना तुहाडा टॉपिक वा। हाँ जी बहुत चिरी साडे दर्शन होए आ, बहुत खुशी होई आ। थैंक यू जी, जय गुरदेव जी, धन गुरदेव जी, धन गुरदेव। हाँ जी ते इह सन विद्या जखू सलोह तों, इन्हां ने भी चुल्हे चौंके बारे अपने विचार दिते हन। तो बहुत ही चंगा लगता है जदों अपने अपने विचार लैके सारे स्रोते आते हैं। तो असी तो वीर अगे भी बेनती करते हाँ कि तुसी भी चुल्हे की रोटी तो खाधी होनी आ, चुल्हे की रोटी का स्वाद वखरा ही हुंदा है। आपां चुल्हे की अग भी सेकी आ ते चौंके दे विच बैठ के लंगर छकिया आ, साग ते मक्की दी रोटी, मक्की दी रोटी दे उत्ते साग पा के मक्खन पा के खादा होना आ। तुसी भी आ के अपने विचार देवो ते बहुत वधिया लगेगा। ते आपां गल करदे आ चुल्हे च पाथियां दा झोलका भर के ते अग बाल के सब जी पहला सवेर वेले चाह तैयार की जाती सी, चाह तैयार की जाती सी। चाह तो पहला लस्सी पी लैनी, लस्सी पी के बड़े बड़े गिलास तो फिर मगरे ही चाह तैयार की जाती सी। नाले अग सेकी जानी ते नाले चाह पी लैनी ते उत्थे ही सवेर नूं बैठिया नहीं, सवेर दा ये जिहड़ा अपना शाह वेला हुंदा वो छक लैना। चुल्हे मूहरे बैठ के अग सेक लैनी ते सर्दी दे मौसम हुंदा सी जदों, ते अते चौंके विच बैठ के रोटी भी खांदे सी ते अग कदी बुझण नहीं सी दिंदे, क्योंकि उदों इदां दा माहौल हुंदा सीगा। घर दियां पाथियां, घर दियां लकड़ां ते हर एक चीज़ घर दी हुंदी सी। अज जिहड़े आपां दे इह खर्चे वधे आ, अज भावें सिलंडर चा गैस आपां नूं मिले ना तो फिर भी आपां उह चुल्हे चौंके दा चुल्हे दा इस्तेमाल करना ही आ। ते इस करके जरूर टाइम जरूर बच जाता आ, पर जिहड़े पिछले पुराने समें सीगे वह बहुत चंगे सी, प्यार सीगा। पिंड दे विच रहिंदे सी तां पिंड विच काम करदे हुंदे सी, उस समय प्यार बहुत सीगा, एक दूजे दे भाईचारा सांझ बहुत गूढ़ी हुंदी सीगी। ते पिंडां दे लोक दा रहना सहना, खाना पीना ये सारा सादा हुंदा सीगा। घर कच्चे हुंदे सी, मिट्टी दी छत पाई हुंदी सीगी। ते जदों मीह पैंदा सी ते कोठे कई वारी चोण लग पैंदे सीगे, ते रसोई भी रसोई दे उत्ते भी कई वारी ਉਹ ਰਸੋਈ ਜਿਹੜੀ ਚੌਂਕੇ ਵਾਲੀ ਆ ਜੇ ਛੱਤ ਪਾਈ ਹੁੰਦੀ ਸੀ ਤਾਂ ਉਹ ਵੀ ਕਈ ਵਾਰੀ ਚੋਣ ਲੱਗ ਪੈਂਦੀ ਸੀ। ਉਹ ਬੜਾ ਹੀ ਸਮਾਂ ਚੰਗਾ ਸੀਗਾ ਅਤੇ ਮੀਂਹ ਆਉਣਾ ਸਾਰਿਆਂ ਨੱਠਣਾ ਭੱਜਣਾ ਅਤੇ ਦੁਬਾਰਾ ਜਦੋਂ ਸੁੱਕਣਾ ਤਾਂ ਫਿਰ ਉਹ ਚੁੱਲ੍ਹੇ ਚੌਂਕੇ ਨੂੰ ਫਿਰ ਸਵਾਰਨਾ
ते खोरी दी अग, गन्नियां दे छिलकियां दी अग बाल के तो बड़ा ही आनंद लेंदे सीगे, ते बड़ा ही प्यार हुंदा सीगा सारे। हाँ जी, हैलो जी। हैलो भाजी, नो जय गुरदेव। धन गुरदेव भैन जी, धन गुरदेव। हाँ जी, मैं गुरमीता संड बोलदी हाँ। हाँ जी, मैं कहा तुसी पुरानियां यादा ले आए हो। पुरानियां यादा भैन जी, मैं क्या भी ਇਹ ਭੈਣਾਂ ਨੂੰ ਯਾਦ ਕਰਾਈਏ, ਆਪਾਂ ਸਾਰੀਆਂ ਚੀਜ਼ਾਂ ਵਰਤੀਆਂ ਆ। ਹਾਂਜੀ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ? ਮੈਂ ਤਾਂ ਇਹੀ ਕਹੂੰਗੀ, ਜਿਹੜੇ ਉਹ ਸਮੇਂ ਸੀਗੇ ਬਹੁਤੇ ਪੁਰਾਣੇ ਨਹੀਂ, ਜੇ ਕੋਈ ਕਹੇ ਕਿੰਨੇ ਕਿੰਨੇ ਚਿਰ ਦੇ, ਹਜੇ ਥੋੜੇ ਟਾਈਮ ਦੇ ਹੀ ਆ। ਹਾਂਜੀ, ਜੇ ਅਸੀਂ ਉਹਨਾਂ ਨੂੰ ਆਪਾਂ ਯਾਦ ਰੱਖ ਲਈਏ। ਹਾਂਜੀ, ਸਵੇਰੇ ਉੱਠਣਾ, ਮਾਮਾ ਨੇ ਚਾਹ ਧਰਨੀ ਜੀ, ਦੁੱਧ ਰਿੜਕਣੇ। ਹਾਂਜੀ ਜੀ, ਜਦ ਮਧਾਣੀਆਂ ਦੇ ਵਿੱਚ ਪਾ ਕੇ ਮਾਮਾ ਨੇ ਦੁੱਧ ਰਿੜਕਣੇ, ਚਾਹ ਰੱਖ ਲੈਣੇ ਪਤੀਲਿਆਂ ਦੇ ਵਿੱਚ, ਚੁੱਲ੍ਹੇ ਦੇ ਵਿੱਚ, ਕਹਿਣਾ ਚਲੋ ਪਾਥੀਆਂ ਦਾ ਦੇ ਨਾਲ ਅੱਗ ਜਾਲ ਕੇ ਤਾਂ ਚਾਹ ਰੱਖ ਲਓ, ਮੱਠੀ ਮੱਠੀ ਗੈਸੇ ਰਿੱਝੀ ਜਾਵੇ। ਹਾਂਜੀ, ਤੇ ਭੈਣਾਂ ਭਰਾਵਾਂ ਚੁੱਲ੍ਹੇ ਮੋਹਰੇ ਬਹਿ ਜਾਣਾ, ਕਿੰਨੀ ਵਾਰੀ ਲੜਨਾ ਵੀ ਇੱਕ ਦੂਜੇ ਦੇ ਚਿਮਟਿਆਂ ਦੇ ਨਾਲ ਜੀ। ਇਹ ਯਾਦਾਂ ਆ ਭੈਣਾਂ ਭਰਾਵਾਂ ਦੀਆਂ, ਚਿਮਟਿਆਂ ਦੇ ਨਾਲ ਭੈਣਾਂ ਭਰਾਵਾਂ ਲਾਡਾਂ ਨਾਲ ਅੱਗ ਸੇਕਣੀ। ਹਾਂਜੀ, ਤੇ ਮਾਮਾ ਨੇ ਨਾਲੇ ਧਾਰਾਂ ਰਿੜਕਣ, ਫੇਰ ਰਿੜਕਣੀਆਂ ਨਾਲੇ ਉਹਨੂੰ ਝਿੜਕਣਾ, ਫੇਰ ਕੀ ਕਰਦੇ ਆ ਸਵੇਰੇ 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 ਕੀ ਕਰਦੇ ਤਾਂ ਜੀ, ਕਿਉਂ ਲੜਦੇ ਆ? ਮਾਮਾ ਦੇ ਉਹ ਜਿਹੜੇ ਦਾਬਕੇ ਸੀਗੇ ਜੀ, ਉਹ ਟਾਈਮ ਦੇ ਸੀ, ਉਸੇ ਟਾਈਮ ਦੇ ਸੀ ਭਜਨ ਜੀ। ਉਹ ਰੁੱਤਾਂ ਉਹ ਟਾਈਮ ਆ ਜਿਹੜੇ ਹਨਾ, ਉਹ ਜਿਹੜੇ ਆਪਾਂ ਦੇਖੇ ਹੋਏ, ਚੁੱਲ੍ਹੇ ਮੋਹਰੇ ਬਹਿਣਾ, ਉੱਥੇ ਹੀ ਆਪਾਂ ਮੱਖਣ ਖਾਣਾ, ਮੱਕੀ ਦੀ ਰੋਟੀ ਜਿੱਦਾਂ ਤੁਸੀਂ ਕਹਿੰਦੇ ਆ ਜੀ, ਜਾਂ ਤਕਾਲਾ ਪੈਣੀਆਂ ਤੇ ਚੁੱਲ੍ਹੇ ਤੇ ਗੈਸ ਸਾਗ ਰੱਖ ਦੇਣਾ, ਨੇਰੀ ਹੁੰਦੇ ਤੱਕ ਉਹਨੂੰ ਰਿੰਨੀ ਜਾਣਾ ਜੀ, ਤੇ ਕੋਈ ਭੜੋਲੀਆਂ ਬਣਾਈਆਂ ਆ ਸਿਗੀਆਂ, ਉਹਨਾਂ ਦੇ ਵਿੱਚ ਦਾਲਾਂ ਮਾਮਰ ਕੰਮ ਵੀ ਕਰੀ ਜਾਣੇ ਸਾਰੇ ਜੀ। ਉਦੋਂ ਬਰਕਤਾਂ ਸਿਗੀਆਂ ਘਰਾਂ ਦੇ ਵਿੱਚ, ਬਰਕਤਾਂ ਭੈਣ ਜੀ। ਦੇਖੋ ਸਾਰਾ ਟੱਬਰ ਜਦੋਂ ਇੱਕ ਤੌੜੀ ਚੋਂ ਦਾਲ ਸਬਜ਼ੀ ਖਾਂਦਾ ਸੀ ਤਾਂ ਕਿੰਨਾ ਪਿਆਰ ਸੀਗਾ, ਕਿੰਨਾ ਬਰਕਤ, ਫੇਰ ਤੈ ਮੈਂ ਲੈ ਵੀ ਜਾਣੀ ਉਹਦੇ ਵਿੱਚੋਂ ਜੀ, ਇੱਕ ਦੂਜੇ ਨੇ ਆਪਾਂ ਇੱਕ ਦੂਜੇ ਦੇ ਉਹ ਕਹਿਣਾ ਉਹਦੇ ਲੈ ਆਓ ਜਿਹੜੀ ਖਾਣੀ, ਇੱਕ ਦੂਜੇ ਨੂੰ ਆਪਾਂ ਵੰਡ ਕੇ ਖਾਂਦੇ ਸੀਗੇ ਭਾਈਚਾਰੇ ਵਿੱਚ ਵੀ, ਭਾਈਚਾਰੇ 'ਚ ਬਹੁਤ ਪਿਆਰ ਸੀ, ਪਿਆਰ ਸੀਗਾ। ਤੇ ਫੇਰ ਆਪਾਂ ਦੇਖੋ ਜੀ, ਜਿਹੜੀ ਤੁਸੀਂ ਅੱਗ ਦੀ ਗੱਲ ਕਰਦੇ, ਪਾਥੀ ਦੱਬ ਦੇਣੀ, ਕਹਿਣਾ ਅੱਗ ਬੁਝੇ ਨਾ, ਤੈ ਆਪਾਂ ਗੁਆਂਢ ਵੀ ਕਹਿਣਾ ਅੱਗ ਨਹੀਂ ਹੈਗੀ ਘਰ, ਉਹਨਾਂ ਦੇ ਅੱਗ ਲੈ ਆਵੋ ਗੁਆਂਢਣੇ ਨੂੰ ਜੀ। ਇਹ ਤੇ ਸੀਗੇ ਉਦੋਂ, ਅੱਜ ਤਾਂ ਹੁਣ ਲੜਕੀਆਂ ਇੱਦਾਂ ਉਹ ਤਾਂ ਗੋਹੇ ਨੂੰ ਹੱਥ ਨਹੀਂ ਲਾਉਂਦੀਆਂ ਜੀ, ਕਹਿੰਦੀਆਂ ਮੁਝ ਪਾਉਂਦਾ ਤਾਂ ਪਿਓ ਉਨੇ ਕੋਈ, ਹੁਣ ਆਪਣੇ ਘਰਾਂ ਦੇ ਵਿੱਚ ਸਭ ਦੁਨੀਆਂ ਦੇ ਘਰਾਂ 'ਚ ਉਨੀਆਂ ਹੀ ਬਰਕਤਾਂ ਵੜ ਗਈਆਂ। ਉਹੀ ਗੱਲ ਆ ਭੈਣ ਜੀ, ਜਦੋਂ ਆਪਣੀਆਂ ਬੀਬੀਆਂ ਮਾਤਾਵਾਂ ਦਾਦੀਆਂ ਆਪਣੀਆਂ ਇਹ ਜਿੱਦਾਂ ਇੱਕ ਇਕੱਠ ਬੰਨਿਆ ਸੀ, ਜਦੋਂ ਹੱਥੀ ਕੰਮ ਕਰਦੀਆਂ ਸੀ, ਸਿਹਤਾਂ ਵੀ ਚੰਗੀਆਂ ਰਹਿੰਦੀਆਂ ਸੀ ਹਾਂਜੀ, ਤੇ ਉਹ ਹੱਥੀ ਸਾਰਾ ਟੱਬਰ ਪਾਲਦੀਆਂ ਸੀ ਕੰਮ ਕਰਕੇ, ਆਪ ਹੀ ਉਹਨੇ ਦੇਖ ਲਾ ਬਾਲਣ, ਪਾਥੀਆਂ ਪੱਥਣੀਆਂ, ਗੋਹੇ ਚੱਕਣੇ, ਸੁਕਾਉਣਾ ਕਰਨਾ, ਉਹਨਾਂ ਨੂੰ ਪਤਾ ਹੁੰਦਾ ਸੀ ਵੀ ਸਾਰੇ ਸਾਲ ਦਾ ਬਾਲਣ ਜਮ੍ਹਾਂ ਕਰਨਾ, ਬਾਲਣ ਇਕੱਠਾ ਕਰਨਾ। ਦੇਖੋ ਜੀ, ਇਕੱਲੇ ਬਾਲਣੇ ਨਹੀਂ, ਫੇਰ ਮਾਮਾ ਨੇ ਵਿਚਾਰੀਆਂ ਜੀ ਆਟੇ ਨਹੀਂ ਸੀ ਪਿਆ ਉਹਦੇ, ਫਿਰ ਚੱਕੀਆਂ ਪੀਣੀਆਂ ਜੀ। ਹਾਂ ਜੀ, ਇਹ ਤਾਂ ਅਸੀਂ ਦੇਖੇ, ਅਸੀਂ ਇੰਨੀਆਂ ਨਹੀਂ ਹੈਗੀਆਂ ਨਿਆਣੀਆਂ, ਅਸੀਂ ਸਭ ਕੁਛ ਆਪਾਂ ਦੇਖਿਆ ਆ ਇਹ। ਹਾਂਜੀ ਹਾਂਜੀ, ਉਦੋਂ ਰੌਣਕਾਂ ਸੀਗੀਆਂ ਬੱਚਿਆਂ ਨੇ ਭੈਣ ਜੀ, ਭਜਨ ਰਾਹਾਂ ਦੇ ਵਿੱਚ ਨੰਗ ਤੜੰਗਿਆਂ ਨੇ ਖੇਲਣਾ, ਕੋਈ ਕਿਸੇ ਦੇ ਬੱਚੇ ਦੀ ਕੋਈ ਪਰਵਾਹ ਹੀ ਨਹੀਂ ਸੀ ਹੁੰਦੀ, ਪਰਵਾਹ ਹੀ ਨਹੀਂ ਸੀ। ਆਪਾਂ ਵੀ ਦੇਖੋ ਕਿਹੜੇ ਕਿਹੜੇ ਖੇਲਦੇ ਹੁੰਦੇ ਸੀਗੇ ਉਦੋਂ, ਇੱਦਾਂ ਦਾ ਕੋਈ ਫਰਕ ਹੀ ਨਹੀਂ ਹੁੰਦਾ ਸੀ, ਸਾਰੀਆਂ ਦੀਆਂ ਧੀਆਂ ਭੈਣਾਂ ਇੱਕੋ ਜਿਹੀਆਂ ਹੁੰਦੀਆਂ, ਭੈਣਾਂ ਇੱਕ ਮਾਮਾ ਤਕਾਲਾਂ ਜਾਂ ਨੇਰਾ ਹੋ ਜਾਣਾ, ਉੱਚੀ ਉੱਚੀ ਹਾਕਾ ਮਾਰਨੀਆਂ ਪਿੰਡ ਪਿੰਡ ਦਾ ਆ ਜਾਓ ਘਰਾਂ ਨੂੰ। ਹੁਣ ਤਾਂ ਭਜਨ ਹੁਣ ਨਾ ਸਮੇਂ, ਹੁਣ ਤਾਂ ਨਿੱਕਾ ਜਿਹਾ ਬੱਚਾ ਕਿਸੇ ਦਾ ਬਾਹਰ ਨਿਕਲਦਾ ਤਾਂ ਉਹਨਾਂ ਦਾ ਸੁਣ ਲਓ ਕੀ ਤੇ ਕੀ ਦੱਸਦੇ ਨੀਜਾਂ ਦੇ ਵਿੱਚ। ਉਹੀ ਗੱਲ ਆ ਵੀ ਦੇਖੋ, ਜਿਹੜੇ ਪੰਜਾਬ ਨੂੰ ਆਪਾਂ ਸੋਨੇ ਦੀ ਚਿੜੀ ਕਹਿੰਦੇ ਸੀ, ਉੱਥੇ ਅੱਜ ਕੀ ਹੋ ਰਿਹਾ ਆ? ਅੱਜ ਤਾਂ ਉਹ ਤਾਂ ਪੰਜਾਬ ਰਿਹਾ ਹੀ ਨਹੀਂ, ਉਹ ਤਾਂ ਰਿਹਾ ਹੀ ਨਹੀਂ। ਹਾਂਜੀ, ਨਹੀਂ ਨਹੀਂ, ਅਸੀਂ ਕਹਿੰਦੇ ਹਾਂ, ਅਸੀਂ ਬਾਹਰ ਆ ਕੇ ਮਾਣ ਕਰਦੇ ਹਾਂ ਸਾਡਾ ਪੰਜਾਬ ਸਾਡਾ ਭਾਰਤ, ਪਰ ਇਸ ਭਾਰਤ ਨੇ ਤਾਂ ਇੱਦਾਂ ਦੀਆਂ ਧਜੀਆਂ ਬਾਹਰ ਲਿਆ, ਲੋਕਾਂ ਦੇ ਵਿੱਚ ਵੀ ਉਡਾ ਕੇ ਰੱਖ ਦਿੱਤੀਆਂ ਹਨਾ, ਬਹੁਤ ਬਹੁਤ ਰਹੀਆਂ ਹੈਗੀਆਂ। ਏਦਾਂ ਸੀ, ਬਰਕਤ ਰਹਿੰਦੀ ਸੀ ਘਰਾਂ ਦੇ ਵਿੱਚ, ਭਜਨ ਪੁਰਾਣੇ ਦਾਣੇ ਸਾਲ ਨਾ ਮੁੱਕਣੇ ਘਰਾਂ ਦੇ ਵਿੱਚੋਂ ਸਾਲ ਦੇ। ਭੈਣ ਜੀ ਉਹ ਦੇਖੋ, ਕੋਠੀਆਂ ਭੜੋਲੀਆਂ ਉਹ ਵੀ ਮਿੱਟੀ ਦੀਆਂ ਹੀ ਬਣਾਈਆਂ ਲਿਪ ਕੇ, ਹਾਂਜੀ ਕੋਠੀਆਂ ਬਣਾਉਣੀਆਂ ਮਿੱਟੀ ਦੀਆਂ ਜੀ, ਫੇਰ ਉਹ ਨੀ ਬਣਾਉਣੇ ਆਹ ਕੀ ਆ ਜਿਹੜੇ ਉਹਨਾਂ ਨੂੰ ਕੀ ਕਹਿੰਦੇ, ਜਿਹਨਾਂ ਚ ਮੈਨੂੰ ਉਹਨਾਂ ਦਾ ਹੁਣ ਚੇਤਾ ਭੁੱਲ ਗਿਆ, ਜਿਹੜੇ ਗੱਤੇ ਦੇ ਬਣਾਉਂਦੀਆਂ ਹੁੰਦੀਆਂ ਸੀਗੀਆਂ, ਉਹਨਾਂ ਦਾ ਮੈਨੂੰ ਚੇਤਾ ਭੁੱਲ ਗਿਆ, ਉਹਨਾਂ ਦੇ ਵਿੱਚ ਦਾਣੇ ਪਾਉਣੇ ਜੀ,
ਹੈ ਜੀ ਉਹ ਗੱਤਾ ਕੁੱਟ ਕੁੱਟ ਕੇ ਤਾਂ ਉਹ ਬਣਾਉਣੇ ਹਾਂਜੀ ਹਾਂਜੀ ਤੇ ਦੇਖੋ ਕਿੰਨੇ ਬੋਝ ਉਹ ਦੂਆ ਲੈਣਾ ਉਹਦੇ ਛਾਬੇ ਬਣਾਉਣੇ ਉਹਨਾਂ ਦੀਆਂ ਟੋਕਰੀਆਂ ਇਹ ਜਿਹੜੀਆਂ ਗੱਲਾਂ ਸੀਗੀਆਂ ਇਹ ਰੁੱਤਾਂ ਉਹ ਪਤਾ ਨਹੀਂ ਕਿੱਧਰ ਨੂੰ ਉੱਡ ਗਈਆਂ ਹਾਂ ਜਿਹੜਾ ਜਿਸ ਛਾਬੇ ਦੇ ਵਿੱਚ ਆਪਾਂ ਰੋਟੀ ਰੱਖਦੇ ਸੀ ਉਹ ਵੀ ਆਪਣੀਆਂ ਮਤਾਵਾਂ ਆਪਣੀਆਂ ਹੱਥਾਂ ਨਾਲ ਬਣਾਉਂਦੀਆਂ ਹੁੰਦੀਆਂ ਸੀ ਜਿਹੜੇ ਰੰਗ ਪਾ ਕੇ ਬੂਟੇ ਪਾ ਕੇ ਬਣਾਉਂਦੀਆਂ ਸੀਗੀਆਂ ਜੀ ਤਾਂ ਜਿਹੜੇ ਜਿਹੜਾ ਆਪਾਂ ਪੂਣਾ ਕਹਿੰਦੇ ਹਾਂ ਜਿਹਦੇ ਵਿੱਚ ਰੋਟੀ ਰੱਖਦੇ ਉਹ ਵੀ ਖਰੋਚੀਏ ਦੇ ਨਾਲ ਆਪਣਾ ਬੁਣਿਆ ਨਹੀਂ ਤਾਂ ਕਹਿਣਾ ਖੱਦਰ ਦਾ ਘਰੋਂ ਬੁਣਿਆ ਬਣਾਓ ਜੀ ਇਹ ਜਿਹੜੀਆਂ ਮਿਹਨਤਾਂ ਸੀਗੀਆਂ ਉਹਨਾਂ ਦੇ ਵਿੱਚ ਬਰਕਤ ਸੀਗੇ ਅੱਜ ਹੁਣ ਤਾਂ ਹੀ ਇਹ ਰੱਬ ਵੀ ਕੀ ਕਰੇ ਆਪਾਂ ਹੀ ਨਹੀਂ ਹੈਗੇ ਕੁਝ ਕਰਕੇ ਰਾਜੀ ਆਪਣੇ ਘਰਾਂ 'ਚ ਬਰਕਤਾਂ ਕਿੱਦਾਂ ਪੈਣੀਆਂ ਆ ਭੈਣ ਜੀ ਤੁਸੀਂ ਕੀ ਚਾਹੁੰਦੇ ਸੀਗੇ ਦੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਪਿਛਲਾ ਸਮਾਂ ਇਹ ਚੰਗਾ ਸੀ ਠੀਕ ਹੈ ਬਹੁਤ ਚੰਗਾ ਸੀ ਭਾਜੀ ਨਾ ਮੈਂ ਤਾਂ ਇਹ ਕਹਿੰਦੀ ਵੀ ਇੱਜ਼ਤ ਮਾਣ ਸਤਿਕਾਰ ਹਰ ਕਿਸੇ ਬੱਚੇ ਦਾ ਆਪਾਂ ਕਹੀਦਾ ਜੇ ਧੀਆਂ ਕਹਦੇ ਵੀ ਜਿਹਦੇ ਮਰਜ਼ੀ ਜਾ ਕੇ ਰੋਟੀ ਖਾਇਓ ਜਿਹਦੇ ਮਰਜ਼ੀ ਖੇਡ ਲਓ ਇੰਨਾ ਬੱਚਿਆ ਮੈਂ ਤਾਂ ਇਹ ਕਹਿੰਦੀ ਹਾਂ ਹੋਰ ਗੱਲਾਂ ਛੱਡਦੇ ਨਿੱਕੇ ਨਿੱਕੇ ਬੱਚਿਆਂ ਦਾ ਆਦਰ ਮਾਣ ਸਤਿਕਾਰ ਕਰਨ ਲੱਭਣ ਇੰਡੀਆ ਦੇ ਵਿੱਚ ਜੀ ਜਿਹੜੇ ਆਪਾਂ ਜੇ ਬੱਚਿਆਂ ਨੂੰ ਖੇਡਣਾ ਇਹਦਾ ਵੀਰੀ ਵਿਚਾਰਿਆਂ ਨੂੰ ਪਤਾ ਉਹ ਕਿਹੜਿਆਂ ਕਿਹੜਿਆਂ ਵਕਤਾਂ 'ਚ ਲੰਘਦੇ ਆ ਉਹੀ ਤਾਂ ਗੱਲ ਆ ਵੀ ਦੇਖੋ ਬੱਚੇ ਬਾਹਰ ਨਹੀਂ ਡਰਦੇ ਕੱਢਦੇ ਕਿੱਦਾਂ ਜੀ ਬਾਹਰ ਬਾਹਰ ਕੱਢਦੇ ਆ ਤਾਂ ਕਿੱਦਾਂ ਹੋ ਜਾਂਦਾ ਅਤੇ ਆਪਾਂ ਇਹ ਉਹੋ ਹੀ ਪੁਰਾਣੇ ਸਮੇਂ ਸਾਨੂੰ ਯਾਦ ਆਉਂਦੇ ਆ ਉਹੋ ਹੀ ਕਿੰਨਾ ਚੰਗੇ ਸੀਗੇ ਮੈਂ ਤਾਂ ਕਹਿੰਦੀ ਉਹ ਸਵਰਗ ਸਦਾ ਇੰਡੀਆ ਦੇ ਵਿੱਚ ਜਦੋਂ ਭੈਣ ਜੀ ਗੰਨੇ ਚੂਪਦੇ ਸੀ ਤਾਂ ਉਹ ਛਿਲਕਾਂ ਉਹ ਸੁਕਾ ਲੈਂਦੇ ਸੀ ਵੇਲਣੇ ਤੇ ਜਦੋਂ ਗੰਨੇ ਪੀਂਦੇ ਸੀ ਉਹਦਾ ਆਪਾਂ ਬਾਲਣ ਬਣਾਲਦੇ ਸੀ ਬਾਲਣ ਬਣਾ ਲੈਣਾ ਜੀ ਬਰਕਤਾਂ 100 ਸਿਗੀਆਂ ਸਾਰੇ 100 ਚੀਜ਼ ਕਰਦੀ ਸੀਗੀ ਘਰ ਦਾ ਹੀ ਗੁੜ ਹੁੰਦਾ ਸੀਗਾ ਘਰ ਦਾ ਹੀ ਗੁੜ ਮਿਹਨਤਾਂ ਕਰਦੇ ਸੀਗੇ ਇਹਦੇ ਵਿੱਚ ਕੋਈ ਡਰ ਨਹੀਂ ਸੀ ਜਿਹੜੇ ਅਸੀਂ ਅੱਜ ਕਹਿੰਦੇ ਮਿਹਨਤ ਮਜ਼ਦੂਰੀ ਉਦੋਂ ਮਿਹਨਤਾਂ ਸੀਗੀਆਂ ਉਹ ਜੀ ਹੱਥ ਤੋੜੀ ਮਿਹਨਤ ਸੀਗੀ ਉਹ ਉਹਦੇ ਵਿੱਚ ਬਰਕਤ ਵੀ ਸੀਗੀ ਬਰਕਤ ਸੀਗੀ ਸਹੀ ਗੱਲ ਚੰਗਾ ਭੈਣ ਜੀ ਭੇਜਿਆ ਗੁਰਦੇਵ ਹੋਰ ਵੀ ਤੁਹਾਡਾ ਫੋਨ ਆਉਂਦਾ ਧੰਨ ਗੁਰਦੇਵ ਜੀ ਧੰਨ ਗੁਰਦੇਵ ਥੈਂਕ ਯੂ ਤੁਹਾਡਾ ਅਤੇ ਇਹ ਸਨ ਬੁਲਵਾ ਹੰਟਨ ਤੋਂ ਗੁਰਮੀਤ ਸਨ ਇਹਨਾਂ ਨੇ ਵੀ ਪੁਰਾਣੀਆਂ ਯਾਦਾਂ ਤਾਜ਼ੀਆਂ ਕੀਤੀਆਂ ਵਾਕਿਆ ਹੀ ਬਹੁਤ ਇਸੇ ਕਰਕੇ ਅਸੀਂ ਇਹ ਪੁਰਾਣੀਆਂ ਜਿਹੜੀਆਂ ਯਾਦਾਂ ਲੈ ਕੇ ਆਏ ਹਾਂ ਕਿਉਂਕਿ ਹਰ ਇੱਕ ਭੈਣ ਬੀਬੀ ਨੇ ਚੁੱਲ੍ਹਾ ਚੌਂਕਾ ਵਰਤਿਆ ਅਤੇ ਸਾਡੇ ਵੀਰਾਂ ਨੇ ਵੀ ਉਸ ਚੁੱਲ੍ਹੇ ਚੌਂਕੇ ਦੇ ਵਿੱਚ ਬੈਠ ਕੇ ਰੋਟੀ ਖਾਧੀ ਆ ਹਾਂਜੀ ਹੈਲੋ ਜੀ ਹੈਲੋ ਜੀ ਭਜਨੋ ਮੈਂ ਚਮਨ ਬੋਲਦੀ ਹਾਂ ਜੈ ਗੁਰਦੇਵ ਆਂਟੀ ਜੀ ਧੰਨ ਗੁਰਦੇਵ ਜੀ ਹਾਂਜੀ ਮੈਂ ਕਿਹਾ ਗੁਰਮੀਤੋ ਕਹਿੰਦੀ ਗਈ ਆ ਉਹਨੂੰ ਮਿੱਟੀ ਦੇ ਗੋਲੇ ਕਹਿੰਦੇ ਸੀ ਅੱਛਾ ਦੇਖੋ ਆਂਟੀ ਜੀ ਤੁਸੀਂ ਬਹੁਤ ਹੀ ਚੰਗਾ ਕੀਤਾ ਵੀ ਜਿਹੜਾ ਆ ਕੇ ਦੱਸਿਆ ਤੇ ਇਹ ਸਾਨੂੰ ਬਹੁਤ ਚੰਗਾ ਲੱਗਾ ਆ ਇਸੇ ਕਰਕੇ ਤਾਂ ਅਸੀਂ ਤੁਹਾਡੀ ਕੋਲ ਦੀ ਉਡੀਕ ਕਰਦੇ ਹੁੰਨੇ ਆ ਗੋਲੇ ਬਣਾਈਦੇ ਸੀ ਆਪ ਮੈਂ ਤਾਂ ਆਪ ਬਹੁਤ ਗੋਲੇ ਬਣਾਉਂਦੀ ਹੁੰਦੀ ਸੀ ਤੰਦੂਰ ਬਣਾਉਣਾ ਜੀ ਚੌਂਕਾ ਸਵੇਰ ਨੂੰ ਉੱਠਣਾ ਚੌਂਕੇ ਦੇ ਵਿੱਚ ਚੁੱਲ੍ਹਾ ਬਣਾਉਣਾ ਭੱਠੀ ਨਾਲ ਬਣਾਉਣੀ ਜੀ ਉੱਥੇ ਬਹਿ ਕੇ ਰੋਟੀਆਂ ਪਕਾਉਣੀਆਂ ਉੱਥੇ ਹੀ ਖਾਣੀਆਂ ਜੀ ਮੈਂ ਕਿਹਾ ਗੁਰਮੀਤੋ ਨੂੰ ਗੋਲਾ ਨੀ ਆਇਆ ਦੱਸਦੇ ਨੀ ਵੀ ਗੋਲਾ ਕਹਿੰਦੇ ਸੀ ਮੈਂ ਪੇਪਰ ਕੁੱਟਣਾ ਪਹਿਲਾਂ ਭੇਣਾ ਤੇ ਉਹ ਰਿੰਨਣਾ ਰਿੰਨ ਕੇ ਕੁੱਟਣਾ ਕੁੱਟ ਕੇ ਗੋਲੇ ਬਣਾਉਣੇ ਜੀ ਹਾਂਜੀ ਤੇ ਆਂਟੀ ਦੇਖੋ ਤੁਹਾਡੇ ਉਦੋਂ ਸਮਾਂ ਤੁਸੀਂ ਦੇਖੋ ਕੱਲਿਆਂ ਨੂੰ ਕਿੰਨਾ ਬਾਹਰ ਦਾ ਵੀ ਕਰਨਾ ਘਰ ਦਾ ਵੀ ਕਰਨਾ ਘਰ ਦਾ ਵੀ ਹਾਂਜੀ ਸਾਰੇ ਬੱਚਿਆਂ ਨੂੰ ਚੁੱਲ੍ਹੇ ਦੇ ਰੋਟੀ ਬਣਾ ਕੇ ਖਿਲਾਉਣੀ ਹਾਂਜੀ ਅਜੇ ਤਾਂ ਤੰਦੂਰ ਬਣਾਉਣਾ ਚੱਕਮਾ ਚੁੱਲ੍ਹਾ ਬਣਾਉਣਾ ਚੱਕਮੀ ਮੈਂ ਲੋਹ ਬਣਾਉਣੀ ਜੀ ਸਾਰੀਆਂ ਚੱਕਮੀਆਂ ਮੈਂ ਤਾਂ ਆਪ ਬਥੇਰਾ ਬਣਾਉਂਦੀ ਹੁੰਦੀ ਸੀ ਮੈਂ ਤਾਂ ਇੱਥੇ ਵੀ ਆਣ ਕੇ ਪਟੋਲੀ ਬਣਾਈ ਸੀ ਤੰਦੂਰ ਬਣਾਇਆ ਸੀ ਅੱਛਾ ਜੀ ਹਾਂਜੀ ਹੋਰ ਕਿੱਦਾਂ ਬੱਚੇ ਠੀਕ ਆ ਸਾਰੇ ਹਾਂਜੀ ਸਾਰੇ ਠੀਕ ਆ ਥੈਂਕ ਮੇਰਾ ਵੀ ਜੀ ਕੀਤਾ ਮੈਂ ਕਿਹਾ ਗੁਰਮੀਤ ਤੋਂ ਬੋਲੀ ਆ ਮੈਂ ਦੱਸਾਂ ਵੀ ਗੋਲਾ ਬਣਾਉਂਦੇ ਨਹੀਂ ਆਂਟੀ ਜੀ ਤੁਸੀਂ ਹਿੱਸਾ ਲਿਆ ਕਰੋ ਕਿਉਂਕਿ ਜਿਹੜੀ ਗੱਲ ਦਾ ਹਰ ਇੱਕ ਸਰੋਤੇ ਆਪਣੇ ਆਪਣੇ ਵਿਚਾਰ ਦੱਸ ਸਕਦਾ ਦੇਖੋ ਸਾਨੂੰ ਬਹੁਤ ਚੰਗਾ ਲੱਗਾ ਜਿਹੜਾ ਤੁਸੀਂ ਇਹ ਗੱਲ ਦੱਸੀ ਆ ਤੇ ਬਹੁਤ ਹੀ ਵਧੀਆ ਗੱਲ ਹੈ ਤੇਰਾ ਕਰਦਾ ਮਨ ਹੀ ਨਹੀਂ ਠੀਕ ਰਹਿੰਦਾ ਭਜਨ ਉਹ ਪੁੱਤ ਹਾਂ ਕੀ ਕਰਨਾ ਫਿਰ ਆਂਟੀ ਮਨ ਨੂੰ ਆਪਾਂ ਉਧਰੇ ਚਿੱਤ ਤਾਂ ਪਾਉਣਾ ਆ ਨਾ ਬਸ ਅੰਕਲ ਜ਼ਿਆਦਾ ਢਿੱਲਾ ਰਹਿੰਦਾ ਦਿਲ ਹੀ ਨਹੀਂ ਕਹਿੰਦਾ ਗੁਰਮੀਤ ਬੋਲਦੀ ਸੀ ਬੋਲ ਸੁਣਦੀ ਤਾਂ ਨਹੀਂ ਸਾਰਿਆਂ ਦੇ ਪ੍ਰੋਗਰਾਮ ਜੀ
आंटी जी बहुत ही सत्कारयोग बलवाहंटन तो चमनो जी आंटी ते असी बहुत ही इन्हों का धन्यवाद करते हैं कि इन्होंने भी आके हिस्सा लिया ते जिस चीज़ का सानू भी नहीं सी पता ते ओ चीज़ इन्होंने आके दसी हैगी आ कि गत्ते नू कट के उबाल के उन्होंने उदा भी गोले बनाए जाते सीगे ते देखो किन्नी वधिया गल आ ते हर एक चीज़ अगे साड़ियां मतावां भैणां वड्डियां ते इहे जो भी चौंके दे विच वरत्या जांदा सी ते ओहो आप बनाउंदे सी चौंका इस तरह का सजा के रखदे सीगे लिप के मोरनियां पा पा के रखने बना बना के रखनियां दे विच ओह जिहड़े चरोखे रखे हुंदे सीगे उन्हां दे विच किसी दे विच तीलां दी डब्बी हुंदी सी किसी दे विच लून दानी रखी हुंदी सीगी किसी दे विच तेल रखिया हुंदा सीगा ते इस तरह ओह चीज़ां बनाईयां हुंदियां सीगियां ते बड़ा चंगा लगदा हुंदा सीगा ते नाल नाल आपां दसदे जाइए कि जदों सारे बैठ के मक्की दी रोटी उत्ते साग पा के खांदे सीगे प्लेट नहीं सी लेंदे उदों क्योंकि हाथ ते रोटी रख के मक्की दी रोटी हाथ ते रख के उत्ते साग पा के मक्खन पा के तो इन्ना मज़ा ही कुछ होर आउंदा सीगा ते अज कल तो इदा हैगी आ भई पुराने समयां नूं भुलदे जांदे आ क्योंकि ये जिहड़ा सभ्याचार आ ये विरसा आ जिहड़ा असीं वरत के आए हाँ देख के आए हाँ ये भावें ही समां किस तरह का हाँ ठीक है समय के नाल आपां नूं चलना बहुत जरूरी आ गैस चल गए आ इधर भी मैं जदों आई सीगी तो साढ़े आंटियां दसदियां हुंदियां सी कि जिहड़ा इधर असीं फेर पाउंदे हुंदे आ उहदे उत्ते साडी आंटी जी ने दस्सिया सी उहदे ते भी तवा रख के असीं रोटी बना लैंदे सीगे जदों अज तों जिदां तकरीबन होगा 60 साल पिछे की गल फिर उदो भी हाँ जी हैलो जी हैलो जी जयगुरदेव भैन जी जयगुरदेव जी भैन जी कौन तो कितों बोलते हैं जी चरण बोलते चरण कौर बोलते बलवंत हाँ जी जी आया ने भैन जी ਤੁਹਾਡਾ ਪ੍ਰੋਗਰਾਮ ਸੁਣਦੇ ਪ੍ਰੋਗਰਾਮ ਬਹੁਤ ਵਧੀਆ ਨਾਇਸ ਆਉਂਦਾ ਤੁਹਾਡਾ ਪ੍ਰੋਗਰਾਮ ਥੈਂਕ ਯੂ ਜੀ ਤੇ ਹਰ ਬਹੁਤ ਵਾਰੀ ਦੇਖੀਦਾ ਪਰ ਲੱਗਦਾ ਨਹੀਂ ਕਦੇ ਟੈਲੀਫੋਨ ਹੀ ਨਹੀਂ ਲੱਗਦਾ ਨਹੀਂ ਹੁਣ ਤਾਂ ਤੁਸੀਂ ਅੱਜ ਤਾਂ ਲੱਗ ਗਿਆ ਅੱਜ ਤਾਂ ਲੱਕੀ ਆ ਨਹੀਂ ਹੁਣ ਲਾਈਨ ਬਥੇਰੀ ਲੰਮੀ ਆ ਜਿੱਦਾਂ ਮਰਜ਼ੀ ਕਰਿਆ ਕਰੋ ਹਾਂਜੀ ਲੰਮੇ ਟਾਈਮ ਤੇ ਚੱਲ ਜਾਂਦੀ ਆ ਹਾਂਜੀ ਹਾਂਜੀ ਥੋੜੀ ਵੇਟ ਤਾਂ ਕਰਨੀ ਪੈਂਦੀ ਆ ਤੇ ਮੈਂ ਕਿਹਾ ਪੁਰਾਣੀਆਂ ਯਾਦਾਂ ਜ਼ਿਆਦਾ ਆ ਗਈਆਂ ਅੱਜ ਤਾਂ ਹਾਂਜੀ ਬਹੁਤ ਖੁਸ਼ੀ ਦੀ ਗੱਲ ਆ ਜਿਹੜੇ ਪੁਰਾਣੀਆਂ ਚੀਜ਼ਾਂ ਆਪਾਂ ਦੇਖਦੇ ਆ ਜੀ ਬਹੁਤ ਮੈਂ ਤਾਂ ਮਨ ਬਹੁਤ ਖੁਸ਼ ਹੋਇਆ ਮੈਂ ਕਿਹਾ ਦੇਖੋ ਆਪਾਂ ਇਹਨਾਂ ਚੀਜ਼ਾਂ 'ਚ ਖੇਲੇ ਹਾਂ ਹਾਂਜੀ ਬੈਠੇ ਹਾਂ ਟੱਬਰ ਦੇ ਨਾਲ ਜੀ ਹਾਂਜੀ ਅਸੀਂ ਤਾਂ ਆਪ ਸਾਡੀਆਂ ਭਾਬੀਆਂ ਹੁੰਦੀਆਂ ਹੈ ਤੇ ਰਾਤ ਨੂੰ ਕਹਿਣਾ ਜਵਾਰ ਦੀਆਂ ਰੋਟੀਆਂ ਬਣਾ ਲਓ ਸਵੇਰ ਨੂੰ ਮੱਖਣੀ ਨਾ ਖਾਣੀਆਂ ਦੇਖੋ ਹਾਂਜੀ ਤਾਂ ਭਾਬੀ ਜੀ ਹੁਣਾਂ ਨੂੰ ਅਸੀਂ ਕਹਿਣਾ ਸਾਡੇ ਲਈ ਰੋਟੀਆਂ ਇੱਕ ਬਣਾਵੋ ਹਾਂਜੀ ਸੁੱਖ ਨਾਲ ਟੱਬਰ ਪਾ ਰਹੇ ਸੀ ਭਾਬੀਆਂ ਸਾਡੀਆਂ ਦੋ ਆਈਆਂ ਸੀਗੀਆਂ ਹਾਂਜੀ ਉਦੋਂ ਕਿਹੜੀਆਂ ਭੈਣ ਜੀ ਆਪਾਂ ਗਹਿਣ ਕੇ ਬਣਾਉਂਦੇ ਸੀ ਉਦੋਂ ਤਾਂ ਕਿੰਨੀਆਂ ਰੋਟੀਆਂ ਉਦਾਂ ਹੀ ਵਾਧੂ ਨਹੀਂ ਰਾਤ ਨੂੰ ਕਹਿਣਾ ਬਣਾ ਕੇ ਸਵੇਰ ਨੂੰ ਅਸੀਂ ਖਾਣੀਆਂ ਸਵੇਰ ਨੂੰ ਉੱਠ ਕੇ ਸਵੇਰ ਨੂੰ ਤਾਂ ਮੱਖਣੀ ਨਾ ਹਾਂਜੀ ਦੇਖੋ ਮੱਖਣੀ ਦੇ ਨਾਲ ਮੱਖਣ ਦੇ ਨਾਲ ਕਿੰਨੀ ਉਹ ਠੰਡੀ ਰੋਟੀ ਬਹੁਤ ਸੋਹਣਾ ਭੈਣ ਜੀ ਟਾਈਮ ਸੀ ਉਦੋਂ ਤਾਂ ਬਹੁਤ ਵਧੀਆ ਹੁੰਦਾ ਸੀ ਸਾਰਾ ਟੱਬਰ ਬੈਠਾ ਹੁੰਦਾ ਸੀ ਕਿੰਨਾ ਗੱਲਾਂ ਬਾਤਾਂ ਹੋਣੀਆਂ ਕਈ ਵਾਰੀ ਜਿਹੜੇ ਕੁੰਡੇ ਦੇ ਵਿੱਚ ਮਿਰਚਾਂ ਕੁੱਟੀਆਂ ਹੁੰਦੀਆਂ ਸੀ ਕਈ ਵਾਰੀ ਮੱਖਣ ਲਾ ਕੇ ਰੋਟੀ ਦੇ ਉੱਤੇ ਠੰਡੀ ਰੋਟੀ ਦੇ ਉੱਤੇ ਮੱਖਣ ਲਾ ਕੇ ਸਾਗ ਦੇ ਵਿੱਚ ਮਿਰਚਾਂ ਪਾ ਕੇ ਉਹ ਬੜਾ ਸਵਾਦ ਲੱਗਦੀਆਂ ਹੁੰਦੀਆਂ ਸੀ ਜੀ ਤੇ ਰੋਟੀ ਤੇ ਵੀ ਮਿਰਚ ਪਾ ਲਈਦੀ ਸੀ ਸਵਾਦ ਸੀ ਚੀਜ਼ਾਂ ਹੁਣ ਤਾਂ ਦੇਖੋ ਹੁਣ ਤਾਂ ਉਧਰ ਇੰਨਾ ਨਹੀਂ ਗੁੱਡ ਸੋਹਣਾ ਨਹੀਂ ਕੁਛ ਹਾਂਜੀ ਜੀ ਤਾਂ ਸਾਰੇ ਟੱਬਣ ਬਹਿ ਕੇ ਖਾਣਿਆ ਜੀ ਗੱਲਾਂ ਬਾਤਾਂ ਕਰਨੀਆਂ ਰਾਤ ਨੂੰ ਦਾਦੀਆਂ ਨੂੰ ਬਾਤਾਂ ਕਰਨੀਆਂ ਪਾਉਣੀਆਂ ਕਿਤੇ ਉਹ ਜਿਹੜੀਆਂ ਬਾਤਾਂ ਹੁੰਦੀਆਂ ਸੀ ਉਹ ਵੀ ਇੱਕ
ਅਕਲ ਦੇਣ ਦੀਆਂ ਹੀ ਗੱਲਾਂ ਹੁੰਦੀਆਂ ਸੀਗੀਆਂ ਤੇ ਬਹੁਤ ਵਧੀਆ ਹੁੰਦਾ ਸੀ ਟਾਈਮ ਉਦੋਂ ਤਾਂ ਸਾਰੇ ਜਿੱਦਾਂ ਸਾਹਮਣੇ ਦੇਖ ਲਓ ਆਪਾਂ ਸਿਆਲਾਂ ਨੂੰ ਅੰਦਰ ਹੋਣਾ ਸਾਹਮਣੇ ਬਾਹਰ ਸਾਰੇ ਕੋਠਿਆਂ ਤੇ ਪਏ ਹੁੰਦੇ ਸੀਗੇ ਜੀ ਹਾਂਜੀ ਤਾਂ ਕਿੰਨਾ ਰੌਣਕ ਮੇਲਾ ਬਹੁਤ ਸੀ ਭੈਣ ਜੀ ਉਦੋਂ ਤਾਂ ਬਹੁਤ ਪਿਆਰ ਵੀ ਬਹੁਤ ਸੀ ਸਾਰਿਆਂ ਦਾ ਭੈਣ ਜੀ ਉਦੋਂ ਸਾਰਿਆਂ ਦਾ ਸਤਿਕਾਰ ਵੀ ਕਰਦੇ ਸੀ ਤਾਂ ਡਰ ਜਿਹੜੇ ਘਰਦਿਆਂ ਦਾ ਤਾਂ ਮਾਪਿਆਂ ਦਾ ਡਰ ਹੋਣਾ ਹੀ ਸੀਗਾ ਧੀਆਂ ਭੈਣਾਂ ਨੂੰ ਆਪਾਂ ਨੂੰ ਸਾਰੇ ਪਿੰਡ ਦਾ ਡਰ ਹੁੰਦਾ ਸੀਗਾ ਪਿੰਡ ਦਾ ਹੀ ਹੁੰਦਾ ਸੀਗਾ ਜੇ ਕਿਸੇ ਬਾਹਰੋਂ ਕਿਸੇ ਨੇ ਆਉਣਾ ਕਹਿਣਾ ਅੰਦਰ ਚਲ ਜਾਓ ਅੰਦਰ ਚਲ ਜਾਓ ਇੰਨਾ ਡਰ ਹੁੰਦਾ ਤਾਂ ਚਾਚਿਆਂ ਦਾ ਵੀ ਬਹੁਤ ਹੁੰਦਾ ਸੀਗਾ ਤੇ ਉਦਾਂ ਹੀ ਬਸ ਜਦੋਂ ਕੋਈ ਮੂਹਰੇ ਆ ਜਾਣਾ ਅਗਲੇ ਨੇ ਕਹਿਣਾ ਵੀ ਨਾ ਕੁਛ ਫੇਰ ਵੀ ਡਰ ਬਹੁਤ ਹੁੰਦਾ ਸੀ ਪਿਆਰ ਹੁੰਦਾ ਸੀਗਾ ਬਹੁਤ ਪਿਆਰ ਸੀ ਭੈਣ ਜੀ ਉਹ ਟਾਈਮ ਹੈ ਨੀ ਗੇ ਹੁਣ ਜੀ ਸਾਰੇ ਆਪਣੀਆਂ ਬੀਬੀਆਂ ਭੈਣਾਂ ਚ ਬਿਨ ਚੱਕੀ ਪੀਣੀ ਫੇਰ ਦੇ ਲੋ ਸਾਰੇ ਦੁੱਧ ਰੜਕਣਾ ਕੰਮ ਬਹੁਤ ਹੁੰਦਾ ਸੀ ਹਾਂਜੀ ਹੁਣ ਤਾਂ ਕੰਮ ਇੰਨਾ ਕੁੜੀਆਂ ਕਰ ਨੀ ਸਕਦੀਆਂ ਤੇ ਜਦੋਂ ਚੁੱਲ੍ਹਾ ਚੌਂਕੇ ਨੂੰ ਲਿਪਣਾ ਪੈਂਦਾ ਸੀਗਾ ਹਾਂਜੀ ਹਾਂਜੀ ਤੇ ਬਹੁਤ ਵਧੀਆ ਹੁੰਦਾ ਸੀ ਭੈਣ ਜੀ ਉਹ ਤਾਂ ਕਿੰਨੇ ਸੋਹਣੇ ਚੁੱਲ੍ਹੇ ਚੌਂਕੇ ਲੱਗਦੇ ਹੁੰਦੇ ਸੀ ਜੀ ਇੱਕ ਦੂਜੇ ਨਾਲ ਕਹਿਣਾ ਸੀ ਵੀ ਸੋਹਣਾ ਕਰਦੇ ਅਸੀਂ ਵੀ ਬਣਾਈਏ ਤਾਂ ਨਾਲੇ ਦੇਖੋ ਯਾਦਾਂ ਆਪਣੀਆਂ ਕਹਿੰਦੇ ਹੁੰਦੇ ਭੁੱਲਣੇ ਵਾਲੀਆਂ ਥੋੜੋ ਭੁੱਲਣੀਆਂ ਤਾਂ ਜਦੋਂ ਰਸੋਈ ਦੇ ਵਿੱਚ ਆਪਾਂ ਚੁੱਲ੍ਹਾ ਚੌਂਕਾ ਵਰਤਣ ਦਾ ਟਾਈਮ ਆਉਂਦਾ ਸੀ ਪਾਥੀਆਂ ਤਿਆਰ ਕਰਨੀਆਂ ਪਾਥੀਆਂ ਲਿਆ ਕੇ ਰੱਖਣੀਆਂ ਉਹਨਾਂ ਸੁਕਾਉਣੀਆਂ ਸੁਕਾ ਕੇ ਬਾਲਣੀਆਂ ਸਾਰਾ ਕੁਝ ਘਰ ਦਾ ਹੀ ਹੁੰਦਾ ਸੀ ਸਮਝ ਘਰ ਦਾ ਹੀ ਕਈ ਵਾਰੀ ਆਪਣਾ ਦੇ ਕੋਲ ਦੂਜਾ ਉਹ ਜਿਹੜੀਆਂ ਰਾਮ ਤੋਰੀਆਂ ਦੀਆਂ ਲੱਕੜਾਂ ਹੁੰਦੀਆਂ ਸੀਗੀਆਂ ਹਾਂਜੀ ਹਾਂਜੀ ਉਹ ਤੇ ਗੁੱਲ ਹੁੰਦੇ ਸੀਗੇ ਉਹ ਵੀ ਬਾਹਰ ਹੁੰਦੇ ਸੀਗੇ ਹਾਂਜੀ ਤਾਂ ਫਿਰ ਘਰ ਚ ਸਿਆਣਾ ਬਜ਼ੁਰਗ ਹੁੰਦਾ ਸੀ ਤਾਂ ਉਹ ਵੀ ਆਪਾਂ ਕਈ ਵਾਰੀ ਉਹਦੇ ਰਾਤ ਨੂੰ ਸਿਆਲ ਵੇਲੇ ਅੱਗ ਪਾ ਕੇ ਕੜਾਹੀਏ ਚ ਰੱਖ ਦਿੰਦੇ ਸੀ ਗਿੱਠੀ ਪਾ ਅੰਦਰ ਰੱਖ ਲੋ ਮੰਜੇ ਥੱਲੇ ਨਹਿਗਾ ਜਾਵੇ ਹਾਂਜੀ ਲਾਹੌਂਡੇ ਥੱਲੇ ਰੱਖ ਲੈਣੇ ਆ ਜੀ ਦਿਲ ਅੰਦਰ ਦੇ ਵਿੱਚ ਕਹਿਣਾ ਜੋ ਸਿਆਲ ਹੁੰਦਾ ਸੀ ਅੱਗ ਬਾਲ ਕੇ ਲਾਹੌਂਡਾ ਅੰਦਰ ਰੱਖ ਲੈਣਾ ਜੀ ਸਬਰ ਦਿਲ ਨਿਗਾਹ ਹੁੰਦਾ ਸੀਗਾ ਹਾਂਜੀ ਹੁਣ ਤਾਂ ਉਹ ਗੱਲਾਂ ਹੀ ਹੈ ਨੀ ਭੈਣ ਜੀ ਉਹ ਗੱਲਾਂ ਹੈ ਜੀ ਆਪਣੇ ਭੈਣ ਜੀ ਅੱਗੇ ਜਦੋਂ ਜਿਹੜੇ ਇਹ ਸਮੇਂ ਚੰਗੇ ਸੀ ਹਾਂਜੀ ਠੀਕ ਆ ਅੱਜ ਭਾਵੇਂ ਗੈਸ ਆ ਗਏ ਆ ਹਾਂਜੀ ਹਾਂਜੀ ਪਰ ਅੱਜ ਭਾਵੇਂ ਬਿਜਲੀ ਤੇ ਮਧਾਣੀਆਂ ਚੱਲਦੀਆਂ ਆ ਹਾਂਜੀ ਪਰ ਬਿਜਲੀ ਜੇ ਨਹੀਂ ਆਉਂਦੀ ਤਾਂ ਅੱਜ ਦੁੱਧ ਵੀ ਉਦਾਂ ਹੀ ਪਏ ਰਹਿੰਦੇ ਆ ਜੇ ਅੱਜ ਦਾ ਮਾਹੌਲ ਜਿਸ ਤਰ੍ਹਾਂ ਆ ਸਿਲੰਡਰ ਗੈਸ ਨਾ ਮਿਲੇ ਹਾਂਜੀ ਤਾਂ ਫਿਰ ਬੈਠੇ ਰਹਿਣਗੇ ਹਾਂਜੀ ਤੇ ਇਸ ਗੱਲ ਆ ਤਾਂ ਨਾਲੇ ਮਹਿੰਗਾਈ ਇੰਨੀ ਥੋੜੀ ਜਿਹੀ ਆਪਾਂ ਵੀ ਮਹਿੰਗਾਈ ਵਧਾਈ ਆ ਉਧਰ ਅੱਗੇ ਸਾਡੀਆਂ ਬੀਬੀਆਂ ਭੈਣਾਂ ਦੇਖੋ ਮੱਝਾਂ ਰੱਖਣੀਆਂ ਦੁੱਧ ਕਰਦਾ ਮੱਖਣੀ ਕਰਦੀ ਸਾਰਾ ਕੁਛ ਕਰਦਾ ਹੀ ਹੁੰਦਾ ਸਮਝ ਲਓ ਜੀ ਤਾਂ ਚਲੋ ਬਾਹਰੋਂ ਪੱਠੇ ਸਾਰਾ ਕੁਛ ਸਾਰਾ ਕਰਦਾ ਸਾਰਾ ਕੁਛ ਹੁੰਦਾ ਸੀਗਾ ਉਦੋਂ ਤਾਂ ਚੁੱਲ੍ਹੇ ਕਿੰਨੇ ਕਿੰਨੇ ਤਰ੍ਹਾਂ ਦੇ ਹੁੰਦੇ ਸੀ ਚੱਕਮਾ ਚੁੱਲ੍ਹਾ ਪੜੋਲੀ ਸਾਰਾ ਕੁਛ ਹੀ ਹੁੰਦਾ ਤੰਦੂਰ ਪੱਠੀ ਹਨਾ ਵਧੀਆ ਰੌਣਕ ਹੁੰਦੀ ਸੀ ਬਹੁਤ ਰੌਣਕ ਹੁੰਦੀ ਸੀਗੀ ਜੀ ਤੇ ਸਾਰਾ ਕੁਛ ਦੇਖਿਆ ਆ ਆਪਾਂ ਹਾਂ ਤੁਸੀਂ ਤੰਦੂਰ ਤੇ ਰੋਟੀ ਲਾ ਕੇ ਦੇਖੀ ਆ ਨਹੀਂ ਮੈਂ ਨੀ ਭੈਣ ਜੀ ਲਾਈ ਮੈਂ ਤਾਂ ਬਹੁਤ ਚਿਰ ਦੇ ਇੱਧਰ ਆਈ ਆ ਹਾਂਜੀ ਅੱਛਾ ਜੀ ਹਾਂਜੀ 14 ਸਾਲਾਂ ਦੀ ਜਾਂਦੇ ਆਈ ਇੱਧਰ ਹਾਂਜੀ ਜੀ ਰੋਟੀਆਂ ਤਾਂ ਦੇਖੀਆਂ ਭਾਬੀਆਂ ਸਾਡੀਆਂ ਲਾਉਂਦੀਆਂ ਹੁੰਦੀਆਂ ਸੀ ਦੇਖੀਆਂ ਮੰਮੀਆਂ ਲਾਉਂਦੀਆਂ ਸੀ ਜੀ ਜੀ ਦੇਖੀਆਂ ਹੈਗਾ ਪਰ ਲਾਈਆਂ ਨੀ ਹਾਂ ਦੇਖੀਆਂ ਹੈਗੀਆਂ ਦੇਖੀਆਂ ਆ ਤੇ ਸਾਡੀਆਂ ਜਿੱਦਾਂ ਕਹਿੰਦੇ ਤੇ ਬੀਬੀਆਂ ਨੇ ਬਹੁਤ ਹੀ ਹਾਰਡ ਵਰਕ ਕੀਤੀ ਬਹੁਤ ਹਾਰਡ ਮਿਹਨਤ ਕੀਤੀ ਵੀ ਉਹਨੇ ਜੀ ਬੁੱਧਵਾਰ ਨੂੰ 1 ਵਜੇ ਮੇਰਾ ਪ੍ਰੋਗਰਾਮ ਹੁੰਦਾ ਆ ਨੰਬਰ ਕਮਾ ਕੇ ਟੈਲੀਫੋਨ ਨੂੰ ਫੜੀ ਰੱਖਿਆ ਕਰੋ ਉਹਦੇ ਵਿੱਚ ਨੰਬਰ ਆਉਂਦੇ ਆ 1 2 3 ਤਾਂ ਫਿਰ ਉਹ ਵਾਰੀ ਆਪੇ ਆ ਜਾਣੀ ਤੁਹਾਡੀ ਧੰਨ ਗੁਰਦੇਵ ਜੀ ਹਾਂਜੀ
ਅਤੇ ਇਹ ਸਾਡੇ ਭੈਣ ਜੀ ਬਹੁਤ ਸੋਹਣੇ ਵਿਚਾਰ ਦੇ ਕੇ ਗਏ ਆ ਆਪਣੀਆਂ ਯਾਦਾਂ ਦੇ। ਅਤੇ ਮੈਂ ਇਸੇ ਟੋਪਿਕ 'ਤੇ ਢੁੱਕਦੀਆਂ ਦੋ ਲਾਈਨਾਂ ਕਹਿ ਦਿੰਦੀ ਹਾਂ। ਘਰ ਕੱਚੇ ਅਤੇ ਵਾਅਦੇ ਦੇ ਪੱਕੇ ਹੁੰਦੇ ਸੀ। ਹਾਂਜੀ ਹੈਲੋ, ਹੈਲੋ ਜੀ, ਕਿੱਦਾਂ? ਜੈ ਗੁਰਦੇਵ। ਧੰਨ ਗੁਰਦੇਵ ਜੀ, ਅਮਰਜੀਤ ਬ੍ਰੈਡਫੋਰਡ ਤੋਂ। ਹਾਂਜੀ, ਮੈਂ ਅਮਰਜੀਤ ਬੋਲਦੀ। ਹਾਂਜੀ, ਬਹੁਤ ਸੋਹਣਾ ਪ੍ਰੋਗਰਾਮ ਤੁਹਾਡਾ। ਥੈਂਕ ਯੂ ਜੀ। ਅਤੇ ਮੈਂ ਦੇਖਿਆ ਹੁਣ ਲਾਇਆ ਅਤੇ ਮੈਨੂੰ ਪਤਾ ਲੱਗਾ। ਹਾਂਜੀ, ਕੀ ਕਹਿਣਾ? ਬਹੁਤ ਸੋਹਣਾ, ਬਹੁਤ ਸੋਹਣਾ ਆ ਮਹਾਰਾਜ ਪ੍ਰੋਗਰਾਮ, ਬਹੁਤ ਸੋਹਣਾ ਤੁਸੀਂ ਰੱਖਿਆ ਆ। ਤਾਂ ਬੀਬੀਆਂ ਦੀਆਂ ਗੱਲਾਂ ਸੁਣੀਆਂ, ਬਹੁਤ ਸੋਹਣੀਆਂ ਲੱਗਦੀਆਂ ਗੱਲਾਂ ਕਰਦੀਆਂ ਜੀ, ਪੁਰਾਣੀਆਂ। ਹਾਂਜੀ, ਤੁਸੀਂ ਕਿੱਦਾਂ, ਤੁਸੀਂ ਕੀ ਵਿਚਾਰ ਚੁੱਲ੍ਹੇ ਚੌਂਕੇ 'ਤੇ ਦੇਣਾ ਚਾਹੁੰਦੇ ਹੋ? ਵਿਚਾਰ ਕੀ ਦੇਣਾ? ਮੈਂ ਦੇਖਿਆ ਹੀ ਆ ਸਭ ਕੁਛ, ਪਰ ਉਹ ਜਿਹੜੇ ਦਿਨ ਹੁਣ ਮੁੜ ਕੇ ਥੋੜ੍ਹੀ ਆਉਣੇ ਆ, ਉਹ ਤਾਂ ਜਿਹੜੇ ਚੱਲੇ ਗਏ ਆ ਉਹ ਮੁੜ ਕੇ ਨਹੀਂ ਆਉਣੇ। ਅਤੇ ਜਿਹੜੀਆਂ ਸਾਡੀਆਂ ਮਾਂ ਪਿਓ ਨੇ, ਸਾਡੇ ਭੈਣਾਂ ਭਰਾਵਾਂ ਨੇ ਇੰਨੇ ਹਾਰਡ ਕੰਮ ਕੀਤੇ ਆ, ਉਹ ਅੱਜ ਦੇ ਨਿਆਣੇ ਨਹੀਂ ਕਰ ਸਕਦੇ ਜੀ। ਅਤੇ ਅੱਜ ਦਾ ਉੱਥੇ ਬੱਚਿਆਂ ਲਈ ਐਸ਼ ਵਾ ਇੰਡੀਆ ਦੇ ਵਿੱਚ ਜੀ। ਅਤੇ ਹੁਣ ਤਾਂ ਸਭ ਕੁਛ ਇਲੈਕਟ੍ਰਿਕ 'ਤੇ ਚੱਲਦਾ ਆ। ਹਾਂਜੀ, ਪਰ ਜੇ ਆਪਾਂ ਅੱਜ ਕੱਲ੍ਹ ਸਾਰਾ ਕੁਛ ਬਿਜਲੀ 'ਤੇ ਵਰਤਦੇ ਹਾਂ ਤਾਂ ਆਪਾਂ ਔਖੇ ਵੀ ਜ਼ਿਆਦਾ ਆ ਨਾ। ਹਾਂਜੀ, ਔਖੇ ਵੀ ਜ਼ਿਆਦਾ ਆ। ਅੱਗੇ ਚੁੱਲ੍ਹੇ ਹੁੰਦੇ ਸੀ, ਭੱਠੀਆਂ ਹੁੰਦੀਆਂ ਸੀ, ਅਤੇ ਜੇ ਠੰਡ ਹੋਣੀ ਤਾਂ ਉਹੀ ਚੁੱਲ੍ਹੇ ਮੂਹਰੇ ਭੱਠੀ ਮੂਹਰੇ ਬੈਠੇ ਰਹਿਣਾ ਸਾਰੇ ਟੱਬਰ ਨੇ ਇਕੱਠੇ ਹੋ ਕੇ ਜੀ। ਤਾਂ ਮਗਰੋਂ ਹਾਣੀ ਉਹ ਦੂਏ 'ਚ ਕੜਾਹੀ 'ਚ ਪਾ ਲੈਣੀ ਸਵਾਹ ਗਰਮ ਗਰਮ, ਤਾਂ ਰੂਮ 'ਚ ਰੱਖ ਕੇ ਉੱਥੇ ਗੱਲਾਂ ਕਰੀ ਜਾਣੀਆਂ। ਹਾਂਜੀ, ਹੈਂ। ਅਤੇ ਹੁਣ ਉੱਥੇ ਤੈਨੂੰ ਪਤਾ ਉੱਥੇ ਵੀ ਇੰਗਲੈਂਡ ਵਾਂਗੂ ਹੀ ਹੋ ਗਿਆ ਇੰਡੀਆ ਦੇ ਵਿੱਚ ਵੀ। ਉਹੀ ਗੱਲ ਆ ਵੀ ਸਮੇਂ ਦੇ ਹਿਸਾਬ ਦੇ ਨਾਲ ਚੱਲਣਾ ਤਾਂ ਜ਼ਰੂਰ ਪੈਂਦਾ ਆ, ਪਰ ਇਹ ਜ਼ਿਆਦਾ ਅੱਜ ਕੱਲ੍ਹ ਥੋੜ੍ਹੇ ਜਿਹੇ ਖਰਚੇ ਬਹੁਤ ਜ਼ਿਆਦਾ, ਆਪਣੇ ਆਪ ਵੀ ਥੋੜ੍ਹੇ ਜਿਹੇ ਵਧਾਇਓ ਆ। ਅਤੇ ਅੱਗੇ ਸਾਡੀਆਂ ਬੀਬੀਆਂ ਕਰਦੀਆਂ ਸੀ, ਠੀਕ ਆ ਉਹ ਵੀ ਕਰਦੀਆਂ ਸੀ, ਅਤੇ ਅੱਜ ਕੱਲ੍ਹ ਕੁਛ ਜ਼ਿਆਦਾ ਹੀ ਥੋੜ੍ਹਾ ਜਿਹਾ ਮਾਡਲ ਜ਼ਮਾਨਾ ਜ਼ਿਆਦਾ ਹੋਇਆ। ਭਾਵਾਂ ਇੱਕੋ ਹੀ ਘਰ ਦਾ ਜੀ ਕਮਾਉਂਦਾ ਹੋਵੇ ਤਾਂ ਬਾਕੀ ਭਾਵਾਂ ਸਾਰੇ ਬਹਿ ਕੇ ਖਾਣ ਵਾਲੇ ਹੋਣ, ਅਤੇ ਉਹ ਖਰਚੇ ਤਾਂ ਫਿਰ ਤੁਹਾਨੂੰ ਪਤਾ ਵਧਣੇ ਹੀ ਆ। ਖਰਚੇ ਉੱਦਾਂ ਹੀ ਹੁਣ ਭਾਵਾਂ ਜਿੱਦਾਂ ਵੀ ਮਰਜ਼ੀ ਆ, ਖਰਚੇ ਉੱਦਾਂ ਹੀ ਬਹੁਤ ਵਧੀਆ। ਹੁਣ ਕੋਠੀਆਂ ਦੇ ਖਰਚੇ ਥੋੜ੍ਹੇ ਆ, ਬਿਜਲੀ ਦਾ ਬਿੱਲ, ਪਾਣੀ ਦਾ ਬਿੱਲ, ਗੈਸ ਦਾ ਬਿੱਲ, ਇੱਥੇ ਵਾਂਗੂ ਹੋ ਗਿਆ ਸਾਰਾ ਹੁਣ। ਪਰ ਖੇਤਾਂ 'ਚ ਜੇ ਕਰਦੇ ਸੀ ਤਾਂ ਖੇਤਾਂ 'ਚੋਂ ਖਾਣ ਯੋਗਾ ਲੈ ਆਉਣਾ, ਤੇ ਪਾਥੀਆਂ ਘਰ ਦੀਆਂ ਹੋਣੀਆਂ, ਚੁੱਲ੍ਹਾ ਚੌਂਕਾ ਘਰ ਦਾ। ਅੱਜ ਭਾਵੇਂ ਅਮਰਜੀਤ ਜੀ ਵਧੀਆ ਵਧੀਆ ਰਸੋਈਆਂ ਬਣੀਆਂ ਆ, ਵਧੀਆ ਵਧੀਆ ਕਿਚਨਾਂ ਬਣੀਆਂ ਆ, ਪਰ ਜੋ ਮਜ਼ਾ ਪਿੱਛੇ ਪੁਰਾਣੇ ਸਮੇਂ 'ਚ ਆਉਂਦਾ ਸੀ ਉਹ ਮਜ਼ਾ ਉੱਥੇ ਨਹੀਂ ਹੈਗਾ। ਹਾਂਜੀ, ਇਹ ਤਾਂ ਉਹ ਤਾਂ ਫਿਰ ਹੁਣ ਸਮੇਂ ਦੇ ਹਿਸਾਬ ਨਾਲ, ਹੁਣ ਅੱਜ ਕੱਲ ਦੇ ਬੱਚੇ ਤਾਂ ਇਹ ਕੰਮ ਕਰੇ ਹੀ ਨਹੀਂ ਨਾ ਸਕਦੇ, ਇੰਡੀਆ 'ਚ ਵੀ ਨਹੀਂ ਕਰ ਸਕਦੇ ਜੀ। ਇੱਥੇ ਵੀ ਤੇਰੇ ਸਾਹਮਣੇ ਲੰਗਰ ਵੀ ਹੁਣ ਅਸੀਂ ਲਾਉਂਦੇ ਹਾਂ, ਆਪਾਂ ਸਿਆਣੇ ਗੁਰਦੁਆਰਿਆਂ ਵਿੱਚ ਗਾਹਾਂ ਹੀ ਨਹੀਂ ਕਿਤੇ ਲਾ ਲੈਣੇ ਆ ਜੀ। ਇਹਨਾਂ ਨੇ ਤਾਂ ਕਹਿਣਾ ਜੀ ਇੱਥੇ ਰੋਟੀ ਤੁਸੀਂ ਬਣੀ ਬਣਾਈ ਮੰਗਾ ਲਓ ਬਸ। ਹਾਂਜੀ, ਇਹ ਨਹੀਂ ਕਰ ਸਕਦੇ ਬੱਚੇ, ਇਹਨਾਂ ਲਈ ਬਹੁਤ ਜਾਣੀ ਔਖਾ ਆ ਹੁਣ ਗਾਹਾਂ ਅੱਗੇ ਜਾ ਕੇ। ਤਾਂ ਹੁਣ ਰੌਣਕਾਂ ਵੀ ਨਹੀਂ ਹੈਗੀਆਂ ਘਰਾਂ ਦੇ ਵਿੱਚ, ਉਹ ਜੀ ਨਹੀਂ ਉੱਥੇ ਵੀ ਨਹੀਂ ਹੈਗੀਆਂ। ਹਾਂਜੀ, ਤੇ ਹੁਣ ਉਹ ਨਹੀਂ ਹੈਗੀ। ਅੱਗੇ ਤਾਂ ਇੱਕ ਬੰਦੇ ਨੇ ਇੰਗਲੈਂਡ ਤੋਂ ਜਾਣਾ, ਸਾਰੇ ਪਿੰਡ ਨੇ ਇਕੱਠੇ ਹੋ ਕੇ ਆ ਜਾਣਾ, ਮੈਂ ਲਾਉਣਾ ਸਾਰੇ ਨੂੰ। ਹੁਣ ਤਾਂ ਕੋਈ ਗੱਡੀ ਬੁੱਕ ਕਰਾ ਕੇ ਆਪੇ ਹੀ ਮਿਲਿਆ, ਉਹਨੇ ਤਾਂ ਕੋਈ ਨਹੀਂ ਆਉਂਦਾ ਜੀ। ਚਲੋ ਜਿੱਦਾਂ ਦਾ ਸਮਾਂ ਕੱਟ ਲਾ। ਹਾਂਜੀ ਜੀ, ਸਮੇਂ ਦੇ ਨਾਲ ਆਪਾਂ ਚੱਲਣਾ ਹੈਗਾ ਆ, ਤੇ ਸਮੇਂ ਦੇ ਨਾਲ ਚੱਲਣਾ ਪੈਂਦਾ। ਬਹੁਤ ਵਧੀਆ, ਜੋ ਵੀ ਹੈਗਾ ਆ, ਮਾਲਕ ਸਾਰਿਆਂ ਤੰਦਰੁਸਤੀ ਰੱਖੇ, ਥੈਂਕ ਯੂ, ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਥੈਂਕ ਯੂ ਜੀ, ਤੁਹਾਡਾ ਬਹੁਤ ਬਹੁਤ ਜੈ ਸੰਤਾਂ ਦੀ ਜੀ। ਅਸੀਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਪਾਂ ਜਿਹੜੀਆਂ ਚੀਜ਼ਾਂ ਸਾਨੂੰ ਪਰਮਾਤਮਾ ਨੇ ਦਿੱਤੀਆਂ ਹਨ, ਕਦੇ ਨਾ ਭੁੱਲੋ ਆਪਣਾ ਉਹ ਪੁਰਾਣੇ ਦਿਨ, ਕਦੀ ਨਾ ਭੁੱਲੋ ਜਦੋਂ ਤੁਸੀਂ ਉਹਨਾਂ ਚੀਜ਼ਾਂ ਲਈ ਰੱਬ ਦੇ ਕੋਲ, ਵਾਹਿਗੁਰੂ ਦੇ ਕੋਲ, ਅੱਲਾ ਦੇ ਕੋਲ, ਸਤਿਗੁਰ ਦੇ ਕੋਲ ਅਰਦਾਸਾਂ ਕਰਦੇ ਸਨ ਵੀ ਜੋ ਸਾਨੂੰ ਮਿਲਿਆ ਆ ਉਹਦਾ ਅਸੀਂ ਸ਼ੁਕਰ ਕਰੀਏ। ਹਾਂਜੀ ਹੈਲੋ ਜੀ। ਹੈਲੋ ਜੀ, ਜੈ ਗੁਰਦੇਵ ਭੈਣ ਜੀ। ਜੈ ਗੁਰਦੇਵ ਜੀ ਭੈਣ ਜੀ, ਕੌਣ ਤਾਂ ਕਿੱਥੋਂ ਬੋਲਦੇ ਆ ਜੀ? ਮੈਂ ਕ੍ਰਿਸ਼ਨਾ ਟੂਰਾ ਬੋਲਦੀ ਹਾਂ ਲੰਡਨ ਤੋਂ। ਹਾਂਜੀ ਜੀ, ਆਇਆਂ ਨੇ ਭੈਣ ਜੀ। ਹਾਂਜੀ, ਥੈਂਕ ਯੂ।
ਤੇ ਪ੍ਰੋਗਰਾਮ ਬਹੁਤ ਸੋਹਣਾ ਜਾ ਰਿਹਾ ਆ, ਗੱਲਾਂ ਸਾਰੀਆਂ ਆਪਣੀਆਂ ਦੇਖ ਲਓ, ਆਪ ਬੀਤੀ ਹੋ ਜਿਹੜੀਆਂ ਹੋ ਚੁੱਕੀਆਂ ਆ ਉਹੀ ਹੁੰਦੀਆਂ ਆ ਜੀ, ਸੁਣ ਕੇ ਬੜੀ ਖੁਸ਼ੀ ਹੋਈ ਆ। ਥੈਂਕ ਯੂ ਜੀ। ਤੇ ਅਸੀਂ ਵੀ ਹੈ ਨਾ ਸਕੂਲਾਂ ਤੋਂ ਨਸੇ ਆਉਣਾ ਸ਼ਾਮ ਨੂੰ ਪੜ੍ਹ ਕੇ ਆਉਂਦਿਆਂ ਨੂੰ ਘਰ, ਕਈ ਵਾਰੀ ਅੰਬ ਲਿਓ ਹੋਣੇ ਪਾਣੀ ਚ ਪਾ ਕੇ ਰੱਖਿਓ ਹੋਣੇ ਜੀ, ਬੈਠੋ ਚੁੱਪ ਜੀ, ਤੇ ਐਵੇਂ ਕਾਲੀ ਕਾਲੀ ਚ ਡੋਕ ਵੀ ਲੱਗ ਜਾਣੇ ਮੂੰਹ ਤੇ ਜੀ ਜੀ। ਕਿਤੇ ਹੁਣ ਜਦੋਂ ਅਸੀਂ ਭੈਣ ਭਰਾ ਵੀ ਗੱਲਾਂ ਕਰੀਦੀਆਂ ਤਾਂ ਪਿਛਲੀਆਂ ਏਦਾਂ ਦੀਆਂ ਗੱਲਾਂ ਸਾਰੀਆਂ ਹੀ ਚੇਤੇ ਆਉਂਦੀਆਂ ਆ। ਦੇਖੋ ਭੈਣ ਜੀ, ਜਦੋਂ ਉਦੋਂ ਅੰਬ ਵੀ ਤਾਂ ਟੋਕਰਾ ਟੋਕਰਾ ਹੀ ਲੈਂਦੇ ਹੁੰਦੇ ਸੀਗੇ। ਹਾਂਜੀ, ਤੇ ਅੰਬ ਬਾਲਟੀ ਵਿੱਚ ਅੰਬ ਵੰਡ ਲੈਣੇ ਕਿੰਨੇ ਕਿੰਨੇ ਆਉਂਦੇ ਆ। ਹਾਂਜੀ ਹਾਂਜੀ, ਤੇ ਬਾਲਟੀ ਚ ਪਾ ਕੇ ਰੱਖੇ ਹੋਣੇ ਕਹਿੰਦਾ ਠੰਡੇ ਹੋ ਜਾਣ ਜੀ, ਤੇ ਮਗਰੋਂ ਲੱਸੀ ਬਣਾ ਲੈਣੀ ਕੱਚੀ ਲੱਸੀ, ਕਹਿਣਾ ਨਿਆਣਿਆਂ ਨੂੰ ਲੱਸੀ ਦੇਵੋ ਇਹਨਾਂ ਦੇ ਦਿਮਾਗ ਠੀਕ ਰਹਿਣ ਠੀਕ ਰਹਿਣ। ਉਹੀ ਗੱਲ ਆ ਵੀ ਗਰਮੀ ਉਦੋਂ ਵੀ ਪੈਂਦੀ ਸੀਗੀ, ਉਦੋਂ ਵੀ ਸਾਰਾ ਕੁਛ ਹੁੰਦਾ ਸੀ, ਇੰਤਜ਼ਾਮ ਉਦੋਂ ਵੀ ਰੱਬ ਨੇ ਬਣਾਇਓ ਸੀਗੇ ਹਾਂਜੀ। ਫਿਰ ਉਹ ਜੌ ਹੁੰਦੇ ਸੀਗੇ ਜੀ, ਸਾਡੇ ਮੰਮ ਨੇ ਕੀ ਕਰਨਾ ਉਹ ਪੀ ਲੈਣੇ ਜੌ, ਮੇਰੀ ਤਾਈ ਵੀ ਹੁੰਦੀ ਸੀਗੀ ਉਹਨੇ ਰਲ ਕੇ, ਫਿਰ ਗਲਾਸ ਗਲਾਸ ਏਦਾਂ ਆਟੇ ਦਾ ਵੰਡ ਲੈਣਾ ਤਾਂ ਉਹਨੇ ਵੀ ਘੋਲ ਕੇ ਪੀਣੇ, ਤਾਂ ਅਸੀਂ ਸਾਡੀ ਮੰਮ ਨੇ ਵੀ ਬਣਾਉਣੇ ਉਹ ਕੀ ਉਹਨੂੰ ਕੁਛ ਕਹਿੰਦੇ ਹੁੰਦੇ ਸੀਗੇ ਜੀ ਜੀ, ਘੋਲ ਕੇ ਬਣਾਉਂਦੇ ਸੀ ਇਹ, ਉਹਨੂੰ ਸੱਤੂ ਕਹਿੰਦੇ ਹੁੰਦੇ ਸੀ ਸੱਤੂ, ਹਾਂਜੀ ਸੱਤੂ ਕਹਿੰਦੇ ਸੀਗੇ ਜੇ ਠੀਕ ਹੋਵੇ ਗੱਲ ਹੈ ਨਾ ਜੀ। ਤੇ ਚਿਹਰ ਹੋ ਗਿਆ ਹੁਣ ਤਾਂ ਉਹ ਗੱਲਾਂ ਸਾਰੀਆਂ ਹੀ ਹੁਣ ਬਸ। ਹਾਂਜੀ, ਤੇ ਭੈਣ ਜੀ ਹੁਣ ਸਾਡਾ ਟਾਈਮ ਖਤਮ ਹੋ ਗਿਆ, ਤੁਹਾਡਾ ਬਹੁਤ ਬਹੁਤ ਥੈਂਕ ਯੂ। ਇਸੇ ਤਰ੍ਹਾਂ ਮੋਲੀ ਵਿਕੇ ਸਾਰੇ, ਚਲੋ ਟਾਈਮ ਮਿਲ ਗਿਆ ਮੈਨੂੰ ਵੀ, ਥੈਂਕ ਯੂ ਜੀ, ਤੇ ਕਾਂਚੀ ਟੀਵੀ ਵਾਲਿਆਂ ਦਾ ਵੀ ਥੈਂਕ ਯੂ, ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਕਹਿ ਲਵਾਂ, ਥੈਂਕ ਯੂ ਜੀ, ਪ੍ਰੋਗਰਾਮ ਲਿਆਉਂਦੇ ਆ ਤੁਸੀਂ, ਥੈਂਕ ਯੂ ਜੀ ਥੈਂਕ ਯੂ। ਤੇ ਇਸੇ ਤਰ੍ਹਾਂ ਹਰ ਇੱਕ ਵੀਕ ਦੀ ਤਰ੍ਹਾਂ ਨੈਕਸਟ ਵੀਕ ਵੀ ਤੁਸੀਂ ਬੁੱਧਵਾਰ ਨੂੰ 1 ਵਜੇ ਮੇਰਾ ਪ੍ਰੋਗਰਾਮ ਹੁੰਦਾ ਹੈ, ਸਾਰਿਆਂ ਨੂੰ ਹਿੱਸਾ ਲਿਆ ਕਰੋ, ਅਤੇ ਤਾਂ ਹੀ ਆਪਣੇ ਪ੍ਰੋਗਰਾਮ ਚੱਲਦੇ ਹਨ, ਅਤੇ ਇਸ ਕਰਕੇ ਤੁਹਾਡੇ ਪਿਆਰ ਦੇ ਨਾਲ ਹੀ ਇਹ ਪ੍ਰੋਗਰਾਮ ਚੱਲਦੇ ਹਨ, ਅਸੀਂ ਵੀ ਤੁਹਾਡੇ ਪਿਆਰ ਕਰਕੇ ਹੀ ਲੈ ਕੇ ਆਉਂਦੇ ਹਨ ਟੌਪਿਕ। ਜਦੋਂ ਕੋਈ ਵੀਰ ਭੈਣਾਂ, ਅੱਜ ਮੇਰੇ ਵੀਰ ਤਾਂ ਕੋਈ ਨਹੀਂ ਆਏ, ਅਤੇ ਅਸੀਂ ਸਾਰਿਆਂ ਦਾ ਬਹੁਤ ਹੀ ਜੈ ਗੁਰਦੇਵ ਧੰਨ ਗੁਰਦੇਵ ਕਰਦੇ ਹਾਂ।